जस टीवी देख रहे हो तुसीं, मैं केपी सिंह तुहाडा स्वागत करदा। चोणां किते वी होण ते उहनां दे विच जिक्र है जिहड़ा उत्थों दे जिहड़े स्थानक मुद्दे है कि उहनां नूं छड्ड के किते होर मुद्दे दा जिक्र हुंदा हैगा। हालांकि इस वेले बहुत वड्डा मुद्दा हैगा ते हरियाणा चोणां विच इसदा जिक्र होणा बंद है, पर जदों हरियाणा दे भारतीय जनता पार्टी दे मैनीफेस्टो जिक्र हुंदा ते उदों श्रोमणी अकाली दल तों सवाल चुके जांदे है। तां सवाल पुछण तों बाद सुखबीर सिंह बादल की जवाब दिंदे हैगे, तुहानूं जवाब वी सुणावांगे। पर इस जवाब दे विचाले उत्थों के मुख्य मंत्री मनोहर लाल खट्टर ने पलटवार किया, बहुत वड्डा पलटवार किया, तो इस वेल उन्हों का भी निशाना रहा है। पर इस सब के विचाले पंजाब की सियासत भी पक्की है कि है पंजाब के इस सेक का किन्ना असर होगा, यह बहुत सारे सवाल है। पहले इन्होंने सवालों के जवाब ले जा चुके हैं, पर इस वेल का मुद्दा जो आता है तो उदो सवाल पूछने लाजमी होंगे है। हरियाणा भाजपा की हरियाणा पंजाब की जी सियासत है उसके विचाले सवाल एको पूछा जाएगा, वड्डा सवाल पूछा जाएगा। हो सकता है यह सवाल पसंद ना आए, पर सवाल पूछना लाजमी है कि अकाली भाजपा ड्रामेबाज ने। सुखबीर बनाम मनोहर अज बहस क्यों कर रहे हैं? टू द पॉइंट, पॉइंट टू पॉइंट दस दिए। श्रोमणी अकाली दल के प्रधान वालों हरियाणा सरकार के उत्ते बयान से घमसान मच गया। हरियाणा के मुख्यमंत्री मनोहर खट्टर सने पंजाब च कांग्रेस आप ने शब्दी हमले तेज कर दिए हैं, मुड़ सरकार बनाने की आस में बैठे विरोधी धिर में बैठने लिए तैयार रहन, सुखबीर सिंह बादल ने बयान दिता। उस तो बाद मनोहर लाल खट्टर ने बयान दिता, अकाली दल हरियाणा इस वेल का पानी दवाए, असी दो तीन सीटा फ्री च दे देवे, पर कालां वाली ते नज़र ना रखियो, साडे वालों कढ़े गए नशे दाकी नूं शामिल करके खुद फस के मनोहर लाल खट्टर ने बिना नाम लए यह भी हमला बोलिया। हरियाणा च अकाली भाजपा की बयानबाजी के सेख ने पंजाब की सियासत भी पखा दी है। तो राजकुमार वेरका जिहड़े पंजाब कांग्रेस के सीनियर आगू ने विधायक ने वो कहिंदे ने हरसिमरत नूं मंत्री बनाउण वेले इस वेल दे पानी की शर्त रखदे खट्टर तां मन जांदे अकाली। ये राजकुमार वेरका ने बहुत वड्डा जिहड़ा ताना मारिया हैगा। पंजाब आप दे प्रधान भगवंत मान किथे पिछे रहण वाले सी, उन्होंने अकाली दल नूं घेरिया, कहिंदे अकालियां दा मूंह कुर्सी वाली घुमदा, जिधर कुर्सी घुमदी उधर अकाली घुम जांदे आ। सियासत हो की रही है पहलां सुण लईए। मैं कहना चाहुंदा हरियाणा बहुत तेजी नाल सिचुएशन खत्म हो रही है, जिहड़े सोचदे सरकारां बनाउणगे उह सारे ओपोजिशन च होणगे, जो सरकार ही नहीं बननी टिप्पणी की करां, मैनिफेस्टो मैनिफेस्टो दा कुत्ता ही हुंदा सरकार बनूगी। पंजाब में मैडम क्या पंजाब में गठबंधन को कोई खतरा नहीं? गठबंधन टूटने का कोई खतरा नहीं है भैया, गठबंधन बहुत मजबूत है और इकट्ठा है, आप बेफिक्र रहिए। खट्टर साहब तुसी ये कहो कि जे मदद करवानी आ ते फिर हरसिमरन कौर बादल नूं तत् मंत्री बनावांगे, जे एस वाई आल च मदद करन फिर सुखबीर बादल ऐलान कर देगा कि असी मदद कर लई तैयार है एस वाई आल च, क्योंकि उहनूं कुर्सी प्यारी आ, पंजाब दा पानी नहीं। और तुसी ये गल कह रहे हो कि पंजाब का गालां दा इलाका है, पंजाब खाली इलाका है, पंजाब खुदारा दा इलाका है, पंजाब ईमानदारा दा इलाका है, कैप्टन अमरिंदर सिंह दे हाथ च सेफ पंजाब है। हरियाणा दी चिंता करो, पंजाब दी फिक्र करन दी लोड़ नहीं। हरियाणे च बीजेपी के विरुद्ध लड़ते हैं, दिल्ली तो पंजाब के उन्होंने नाल लड़ते, मतलब हूँ कि मूँह ना जाके कहें उ बीजेपी के खिलाफ तो नाले फिर उ हरसिमरत की करती है फिर उतो इस्तीफा दवा लो ना। हर एक वजीरी पिछे मतलब पंजाब के सारे हक सारे जोड़े पंजाब के मुद्दे ने वो दाते लाने तैयार है बाल साहब, मतलब जिधर न कुर्सी दिखती है बाल साहब का मूँह ऑटोमैटिकली उधर हो जाता है। भाइयों बहनों ये अकाली दल वाले बड़े आए साढ़े को समझौता कर लो जी, असी भाई थोड़े नाल नहीं कर सकते, क्यों नहीं कर सकते? ओ भाई सानू तुसीं एस वाई एल का पानी दे दिओ, समझौते च असी कहोगे तो असी एक नहीं दो तीन सीटा फ्री च दे देंगे तुहानू। सानू साढ़े किसान की पानी की जिहड़ी लोड़ है वह पहली चीज है। ਵੱਡਾ ਸਵਾਲ ਇੱਕੋ ਹੀ ਪੁੱਛਿਆ ਜਾਵੇਗਾ ਇਸ ਡਿਬੇਟ ਦੇ ਵਿੱਚ, ਸਵਾਲ ਇਹ ਪੁੱਛਿਆ ਜਾਵੇਗਾ ਮਨੋਹਰ ਸੁਖਬੀਰ ਵਿੱਚ ਹੋ ਰਹੀ ਬਿਆਨਬਾਜ਼ੀ ਪਿੱਛੇ ਭਵਿੱਖ ਦੀ ਸਿਆਸਤ ਦਾ ਕਿਹੜਾ ਏਜੰਡਾ ਹੈਗਾ? ਇਸ ਸਵਾਲ 'ਤੇ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਦਾ ਤਾਰਫ ਕਰਾ ਰਿਹਾ ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਤੌਰ 'ਤੇ ਸਾਡਾ ਮੌਜੂਦ ਰਹਿਣਗੇ। ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਡਾਕਟਰ ਮੇਜਰ ਏ ਪੀ ਸੁਨਵਾਰੀਆ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਸੁਨਵਾਰੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਅਮਰਜੀਤ ਸਿੰਘ ਧਾਰਨੀ ਸ਼੍ਰੋਮਣੀ ਅਕਾਲੀ ਦਲ ਬੁਲਾਰੇ ਧਾਰਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਦਿਵਿਆਂਸ਼ੂ ਬੁੱਧੀ ਰਾਜਾ ਇਹ ਹਰਿਆਣਾ ਕਾਂਗਰਸ ਦੇ ਬੁਲਾਰੇ ਆ, ਐਨ ਐਸ ਯੂ ਆਈ ਦੇ ਸਟੇਟ ਪ੍ਰੈਜ਼ੀਡੈਂਟ ਨੇ, ਦਿਵਿਆਂਸ਼ੂ ਬੁੱਧੀ ਰਾਜਾ ਤੁਹਾਡਾ ਬਹੁਤ ਸਵਾਗਤ ਹੈ, ਨੀਲ ਕਰਕ ਆਮ ਆਦਮੀ ਪਾਰਟੀ ਬੁਲਾਰੇ ਆ, ਗਰਗ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਧਾਰਨੀ ਸਾਹਿਬ ਸਿੱਧਾ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਐਸ ਵਾਈ ਐਲ ਤੇ ਅਕਾਲੀ ਦਲ ਦਾ ਸਟੈਂਡ ਹੈ ਕੀ ਹੈ? ਅਕਾਲੀ ਦਲ ਦਾ ਸਟੈਂਡ ਬਿਲਕੁਲ ਕਲੀਅਰ ਔਰ ਸਾਫ ਹੈਗਾ, ਜਿਵੇਂ ਪਿਛਲੇ ਟਾਈਮਾਂ ਦੇ ਵਿੱਚ ਵੀ ਤੁਸੀਂ ਜਿਹੜਾ ਹੈਗਾ ਸਾਰੇ ਚੈਨਲਾਂ 'ਤੇ ਵੀ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਐਸ ਵਾਈ ਐਲ ਦੇ ਮਾਮਲੇ ਦੇ ਵਿੱਚ
ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਸਾਰੇ ਪੰਜਾਬੀਆਂ ਦਾ ਸਟੈਂਡ ਇਹ ਹੈਗਾ ਕਿ ਪੰਜਾਬ ਕੋਲ ਨਾ ਕਰੇ ਹੋਰ ਆਪਾਂ ਟਾਈਮ ਬਹੁਤ ਵੇਸਟ ਕਰਦੇ ਆ। ਤਾਰੀ ਸਾਹਿਬ ਸਵਾਲ ਬੜਾ ਸਿੱਧਾ ਹੈ, ਹਰਿਆਣੇ ਦੇ ਵਿੱਚ ਤੁਸੀਂ ਸਿਆਸਤ ਕਰਦੇ ਪਏ ਹੋ, ਇਨੈਲੋ ਦਾ ਏਜੰਡਾ ਹੋਰ ਹੈ, ਭਾਰਤੀ ਜਨਤਾ ਪਾਰਟੀ ਦਾ ਏਜੰਡਾ ਹੋਰ ਹੈ, ਤੁਹਾਡਾ ਏਜੰਡਾ ਕੀ ਹੈ? ਸਾਡਾ ਇਸ ਵੇਲੇ ਤੇ ਬੜਾ ਕਲੀਅਰ ਸਵਾਲ, ਸਾਡਾ ਏਜੰਡਾ ਬਿਲਕੁਲ ਕਲੀਅਰ ਹੈਗਾ ਕਿ ਪੰਜਾਬ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ। ਹਰਿਆਣੇ ਜਾ ਕੇ ਕਹਿੰਦੇ ਪਏ ਹੋ ਇਹ? ਹਰਿਆਣੇ ਜਾ ਕੇ ਕਹਿੰਦੇ ਪਏ ਹੋ? ਕਹਿੰਦੇ ਆ ਬਿਲਕੁਲ। ਕਿਹੜੀ ਰੈਲੀ ਚ ਕਿੱਥੇ ਕਿਹਾ ਤੁਸੀਂ? ਜੇ ਨਹੀਂ ਕਿਹਾ ਤਾਂ ਇਹ ਵੀ ਕਿੱਥੇ ਕਿਹਾ ਕਿ ਅਸੀਂ ਤੁਹਾਨੂੰ ਐਸਵਾਈ ਮਨੋਹਰ ਖੱਟਰ ਨੂੰ ਕੀ ਜਵਾਬ ਦੋਗੇ? ਮਨੋਹਰ ਖੱਟਰ ਮਨੋਹਰ ਲਾਲ ਖੱਟਰ ਦੇ ਅਸੀਂ ਜਵਾਬ ਦੇ ਹੈ ਹੀ ਨਹੀਂ। ਹਰਿਆਣੇ ਦੇ ਵਿੱਚ ਸਾਡਾ ਮਨੋਹਰ ਲਾਲ ਖੱਟਰ ਦੇ ਨਾਲ ਕੋਈ ਲੇਗਾ ਦੇਗਾ ਨਹੀਂ ਹੈ। ਅਸੀਂ ਹਰਿਆਣੇ ਦੇ ਵਿੱਚ ਪਹਿਲਾਂ ਵੀ ਇਲੈਕਸ਼ਨ ਆਫਰ ਕਰਦੇ ਪਏ, ਦੋ ਤਿੰਨ ਸੀਟਾਂ ਫ੍ਰੀ ਚ ਦੇ ਦਵਾਂਗੇ। ਚਲੋ ਉਹਨਾਂ ਦੇ ਕਹਿਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ। ਨਹੀਂ ਬਿਲਕੁਲ ਨਹੀਂ, ਪਹਿਲਾਂ ਆਫਰ ਮਿਲੀ ਸੀ ਕੋਈ? ਬਿਲਕੁਲ ਨਹੀਂ, ਅਸੀਂ ਕੋਈ ਗੱਲ ਹੋਈ, ਅਸੀਂ ਬਿਲਕੁਲ ਜਿੱਥੇ ਜਿੱਥੇ ਪੰਜਾਬੀ ਬੋਲਦੇ ਏਰੀਏ ਹੈਗੇ ਆ ਅਸੀਂ ਉੱਥੇ ਜ਼ਿਆਦਾ ਸਟ੍ਰੈਸ ਕਰਦੇ ਸੀ। ਅਸੀਂ ਕਹਿੰਦੇ ਸੀ ਅਸੀਂ ਭਾਈਵਾਲ ਪਾਰਟੀ ਹੈਗੇ, ਸਾਨੂੰ ਨਾਲ ਰੱਖ ਕੇ ਇਹਨਾਂ ਨੂੰ ਇਲੈਕਸ਼ਨ ਲੜਾਉਣੀ ਚਾਹੀਦੀ ਹੈ। ਇੱਥੋਂ ਐਂ ਲੱਗਦਾ ਤਾਰੀ ਸਾਹਿਬ ਲੋਕ ਇਹ ਸਵਾਲ ਕਰਦੇ ਪਏ ਤੁਸੀਂ ਦੋਨੋਂ ਡਰਾਮੇਬਾਜ਼ੀ ਕਰਦੇ ਪਏ ਹੋ। ਨਹੀਂ ਬਿਲਕੁਲ ਕੋਈ ਡਰਾਮੇਬਾਜ਼ੀ ਨਹੀਂ, ਦੇਖੋ ਜਿੱਥੇ ਜਿੱਥੇ ਅਲਾਇੰਸ ਹੈਗਾ ਉਹ ਬਿਲਕੁਲ ਪੱਕਾ ਅਲਾਇੰਸ ਹੈਗਾ। ਹਰਿਆਣੇ ਦੇ ਵਿੱਚ ਪਹਿਲਾਂ ਵੀ ਸਾਡਾ ਬੀਜੇਪੀ ਦੇ ਨਾਲ ਕਦੇ ਕੋਈ ਅਲਾਇੰਸ ਨਹੀਂ ਸੀ। ਸੁਨਵਾਰੀ ਸਾਹਿਬ ਜੀ, ਅੱਜ ਅਕਾਲੀ ਦਲ ਕਹਿ ਰਿਹਾ ਕਿ ਹਰਿਆਣਾ ਵਿੱਚ ਬੀਜੇਪੀ ਨਾਲ ਕੋਈ ਅਲਾਇੰਸ ਨਹੀਂ ਸੀਗਾ, ਇਸ ਤੋਂ ਪਹਿਲਾਂ ਤੁਹਾਡੇ ਨਾਲ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਪੇਸ਼ ਆ ਰਹੇ ਹੋ ਜਿਵੇਂ ਬਹੁਤ ਹੋਮੇ ਆ ਗਿਆ, ਤੁਹਾਡੇ 'ਚ ਹੰਕਾਰ ਆ ਗਿਆ ਕਿ ਹੁਣ ਸਾਨੂੰ ਕਿਸੇ ਦੀ ਲੋੜ ਨਹੀਂ? ਨਹੀਂ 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 ਕੇ ਪੀ ਜੀ, ਇਹਦੇ ਦੇਖੋ ਇੱਥੇ ਹੰਕਾਰ ਦੀ ਕੋਈ ਗੱਲ ਹੀ ਨਹੀਂ ਹੈ। ਇਹ ਦਰਣੀ ਸਾਹਿਬ ਸਹੀ ਕਹਿੰਦੇ ਆ ਕਿ ਹਰਿਆਣਾ ਵਿੱਚ ਤਾਂ ਕੋਈ ਇਹ ਗਠਬੰਧਨ ਸੀ ਨਹੀਂ। ਗਠਬੰਧਨ ਤਾਂ ਪੰਜਾਬ ਵਿੱਚ ਹੈ, ਬਹੁਤ ਲੰਬਾ ਗਠਬੰਧਨ ਹੈ ਔਰ ਚੱਲ ਰਿਹਾ ਹੈ। ਹੁਣ ਮਾਨਨੀਯ ਮੁੱਖ ਮੰਤਰੀ ਮਨੋਹਰ ਲਾਲ ਜੀ ਨੇ ਜੋ ਸਟੇਟਮੈਂਟ ਦਿਆ ਮੈਂ ਸੁਣਿਆ ਵੀ ਹੁਣੇ, ਦੇਖੋ ਉਹ ਇੱਕ ਚੀਫ ਮਿਨਿਸਟਰ ਹੈ ਉਹ ਹਰਿਆਣਾ ਦੇ, ਔਰ ਉਹਨਾਂ ਦੇ ਹਰਿਆਣਾ ਦੇ ਵਾਸੀਆਂ ਦੀ ਜਿਹੜੀ ਰਿਕੁਆਇਰਮੈਂਟ ਹੈ, 182 ਕਰੋੜ ਜਿਹੜੇ ਮਤਦਾਤਾ ਨੇ ਬੈਠ ਕੇ, ਹਰਿਆਣਾ ਵਿੱਚ ਪਾਣੀ ਦੀ ਕਮੀ ਹੈ ਔਰ ਪਾਣੀ ਦਾ ਮੁੱਦਾ ਜਿਹੜਾ ਹੈ ਨਾ ਇਹਦਾ ਨਹੀਂ ਹੋ ਰਿਹਾ ਹੈ, ਅਤੇ ਸੁਪਰੀਮ ਕੋਰਟ ਦੇ ਸੰਗਿਆਨ ਵਿੱਚ ਆ ਕਰਕੇ ਔਰ ਸੈਂਟਰ ਦੇ ਸੰਗਿਆਨ ਵਿੱਚ ਆ ਕਰਕੇ ਬਹੁਤ ਜਲਦੀ ਇਹ ਮੁੱਦਾ ਸਭ ਦੋਨੋਂ ਸਟੇਟ ਦੇ ਸਮਝੌਤੇ ਨਾਲ ਹੋ ਜਾਊਗਾ। ਗੋਲ ਗੋਲ ਘੁਮਾਈ ਜਾਓਗੇ? ਨਹੀਂ ਨਹੀਂ, ਗੋਲ ਗੋਲ ਘੁਮਾਉਣ ਦੀ ਗੱਲ ਹੀ ਨਹੀਂ ਹੈ ਕਿ ਬਿਲਕੁਲ ਆਪ ਤੁਸੀਂ ਪੁੱਛਿਆ ਕਿ ਤੁਹਾਡਾ ਸਮਝੌਤਾ ਸੀ ਹਰਿਆਣਾ 'ਚ, ਨੋ ਹਰਿਆਣਾ 'ਚ ਕੋਈ ਸਮੱਸਿਆ ਨਹੀਂ। ਸਾਡੀ ਪ੍ਰੋਬਲਮ ਯੈਸ ਪਾਣੀ ਚਾਹੀਦਾ ਹੈ, ਹਰਿਆਣਾ ਨੂੰ ਪਾਣੀ ਚਾਹੀਦਾ, ਖਾਸ ਕਰਕੇ ਸਦਰਨ ਹਰਿਆਣਾ ਨੂੰ ਪਾਣੀ ਦੀ ਬਹੁਤ ਲੋੜ ਹੈ ਔਰ ਇਹ ਮੈਂ ਨਹੀਂ ਕਹਿ ਰਿਹਾ, ਸੁਪਰੀਮ ਕੋਰਟ ਕੇ ਸੰਗਿਆਨ ਵਿੱਚ ਆਈ ਹੈ ਸਾਡੇ ਗਠਬੰਧਨ ਨੂੰ ਕੋਈ ਬੁੱਧੀ ਰਾਜਾ। ਜੋ ਹਰਿਆਣਾ ਵਿੱਚ ਭਾਜਪਾ ਅਕਾਲੀ ਇੱਕ ਦੂਜੇ ਨੂੰ ਤਾਨੇ ਮੇਨੇ ਮਾਰਦੇ ਪਏ ਹੈਗੇ ਆ, ਉਸ ਤੇ ਕਾਂਗਰਸ ਦਾ ਸਟੈਂਡ ਕੀ ਹੈਗਾ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਅੱਜ ਪ੍ਰੋਗਰਾਮ ਹੈ ਤੁਹਾਡਾ, ਇਹ ਕੋਈ ਪਾਣੀ ਦੀ ਲੜਾਈ ਨਹੀਂ ਹੈਗੀ ਅੱਜ। ਅੱਜ ਇਹ ਬੈਕ ਡੋਰ ਤੋਂ ਇਹਨਾਂ ਦੀ ਕੋਈ ਨਾ ਕੋਈ ਇਹੋ ਜਿਹੀ ਗੱਲ ਹੋਈ ਹੈ, ਜਿਹੜੇ ਇਹਨਾਂ ਦਾ ਸੀਟਾਂ ਦਾ ਬਟਵਾਰਾ ਸੀ ਜਾਂ ਕੁਛ ਸੀਗਾ, ਪਬਲਿਕ ਦੇ ਸਾਹਮਣੇ ਇਹ ਚੀਜ਼ਾਂ ਕੁਛ ਹੋਰ ਲੈ ਕੇ ਆ ਰਹੇ ਹਨ। ਇਹ ਪਬਲਿਕ ਨੂੰ ਹਮੇਸ਼ਾ ਗੁੰਮਰਾਹ ਕਰਦੇ ਹਨ। ਜਿਹੜਾ ਸੈਟਿੰਗ ਹੈ ਕੋਈ ਪਿੱਛੇ, ਜਿਹੜਾ ਬਿਲਕੁਲ ਸੈਟਿੰਗ ਹੈ, ਜਦੋਂ 2019 ਲੋਕ ਸਭਾ ਚੋਣ ਹੋਇਆ ਉਦੋਂ ਇਹਨਾਂ ਨੇ ਸਪੋਰਟ ਕਰਿਆ। ਅੱਜ ਹਰਸਿਮਰਤ ਕੌਰ ਬਾਦਲ ਇਸੇ ਸਰਕਾਰ ਦੇ ਵਿੱਚ ਮੰਤਰੀ ਹੈ। ਜੇ ਤੁਸੀਂ ਪਾਣੀ 'ਤੇ ਸਟੈਂਡ ਲੈਣਾ, ਅੱਜ ਹਰਸਿਮਰਤ ਕੌਰ ਬਾਦਲ ਆਪਣਾ ਇਸਤੀਫਾ ਦੇ ਮੰਤਰੀ ਪਦ ਤੋਂ, ਉਹ ਕਹੇ ਕਿ ਅਸੀਂ ਇਹਨਾਂ ਨਾਲ ਨਹੀਂ ਖੜਦੇ। ਦਿੱਲੀ 'ਚ ਤੁਸੀਂ ਉਹਨਾਂ ਨਾਲ ਖੜਦੇ ਹੋ, ਪੰਜਾਬ 'ਚ ਤੁਸੀਂ ਉਹਨਾਂ ਨਾਲ ਖੜਦੇ ਹੋ। ਜਦੋਂ ਹਰਿਆਣੇ 'ਚ ਕੋਈ ਬੈਕਡੋਰ ਸੈਟਿੰਗ ਨਹੀਂ ਹੋ ਰਹੀ ਤਾਂ ਤੁਸੀਂ ਪਬਲਿਕ ਨੂੰ ਆ ਕੇ ਗੁੰਮਰਾਹ ਕਰਦੇ ਹੋ, ਇਸ ਵੇਲੇ ਦੀ ਗੱਲ ਹੈ। ਤੇ ਬਿਲਕੁਲ ਮੈਂ ਤਾਂ ਤੁਹਾਨੂੰ ਮੁਬਾਰਕਾਂ ਦਊਂਗਾ ਕਿ ਤੁਸੀਂ ਜਿਹੜਾ ਪ੍ਰੋਗਰਾਮ ਦਾ ਜਿਹੜਾ ਟੌਪਿਕ ਰੱਖਿਆ ਡਰਾਮੇਬਾਜ਼, ਬਿਲਕੁਲ ਦੋਨੇ ਪਾਰਟੀ ਵਾਲੇ, ਬਿਲਕੁਲ ਪਰਫੈਕਟ ਸ਼ਬਦ ਹੈ। ਨੀਲਗਰ ਸਾਹਿਬ ਆ ਰਹੇ ਜੀ, ਨੀਲਗਰ ਸਾਹਿਬ ਇਹ ਜਿਹੜੀ ਗੱਲ ਕਹਿ ਰਹੇ ਦਿਵਾਂਸ਼ੂ ਬੁੱਧੀ ਰਾਜਾ ਜੀ ਕਹਿ ਰਹੇ ਪ੍ਰੋਗਰਾਮ ਦਾ ਟਾਈਟਲ ਬੜਾ ਅੱਛਾ ਹੈਗਾ, ਨੀਲਗਰ ਸਾਹਿਬ ਮੈਨੂੰ ਲੱਗਦਾ ਇਸ ਵੇਲੇ 'ਤੇ ਤੁਸੀਂ ਸਾਰੀਆਂ ਪਾਰਟੀਆਂ ਡਰਾਮੇਬਾਜ਼ ਹੋ। ਦਰਅਸਲ ਤੁਸੀਂ ਵਿੱਚ ਆਮ ਆਦਮੀ ਪਾਰਟੀ? ਨਹੀਂ, ਅਸੀਂ ਕੋਈ ਡਰਾਮੇਬਾਜ਼ੀ ਨਹੀਂ ਕੀਤੀ। ਅਤੇ ਤੁਸੀਂ ਜਿਹੜਾ ਸਲੋਗਨ ਦਿੱਤਾ ਕਿ ਅਕਾਲੀ ਦਲ ਭਾਜਪਾ ਜਿਹੜੇ ਡਰਾਮੇਬਾਜ਼ ਨੇ, ਅੱਜ ਨਹੀਂ, ਇਹ ਤਾਂ ਹਮੇਸ਼ਾ ਡਰਾਮੇਬਾਜ਼ੀ ਕਰਦੇ ਰਹਿੰਦੇ ਆ ਔਰ ਇਹਨਾਂ ਦੀ ਪੁਰਾਣੀ ਆਦਤ ਹੈਗੀ ਹੈ। ਹੁਣ ਤੁਸੀਂ ਦੇਖੋ, ਇਹ ਇਨੈਲੋ ਦੇ ਨਾਲ ਇਹਨਾਂ ਨੇ ਸਮਝੌਤਾ ਕੀਤਾ ਉੱਥੇ ਅਕਾਲੀ ਦਲ ਨੇ, ਔਰ ਇਨੈਲੋ ਦਾ ਸਟੈਂਡ ਐਸ ਵਾਈ ਐਲ ਦੇ ਉੱਤੇ ਬੜਾ ਕਲੀਅਰ ਹੈ। ਈਵਨ ਉਹਨਾਂ ਦਾ ਇੱਕ ਪ੍ਰੈਸ ਨੋਟ ਕੱਲ੍ਹ ਜਾਰੀ ਹੋਇਆ, ਅਖਬਾਰਾਂ 'ਚ ਛਪਿਆ ਵੀ ਹੈ, ਆ ਹਿੰਦੁਸਤਾਨ ਸਮਾਚਾਰ ਦੇ ਵਿੱਚ ਛਪਿਆ। ਉਹ ਇਹ ਦਾਅਵਾ ਕਰਦੇ ਹੈਗੇ ਆ ਕਿ ਹਰਿਆਣਾ ਨੂੰ ਪਾਣੀ ਦੇਣ ਦੇ ਮਾਮਲੇ 'ਚ ਅਕਾਲੀ ਦਲ ਸਮਰਥਨ ਕਰੇਗਾ ਗੱਠਜੋੜ ਇਨੈਲੋ ਦਾ ਦਾਅਵਾ, ਔਰ ਇਹ ਪ੍ਰੈਸ ਨੋਟ ਹੈ ਔਰ ਇਸ ਨੂੰ ਹਾਲੇ ਤੱਕ ਡਿਨਾਈ ਨਹੀਂ ਕੀਤਾ ਅਕਾਲੀ ਦਲ। ਅਕਾਲੀ ਦਲ ਸਮਰਥਨ ਕਰੇਗਾ? ਬਿਲਕੁਲ। ਤਾਰੀ ਸਾਹਿਬ ਇਹਦਾ ਜਵਾਬ ਦਿਓ ਫਟਾਫਟ, ਮੈਨੂੰ ਨਹੀਂ ਪਤਾ ਸੀਗਾ ਤਾਰੀ ਸਾਹਿਬ, ਮੈਨੂੰ ਨਹੀਂ ਪਤਾ ਸੀ ਨੀਲਗਰ ਸਾਹਿਬ ਨੇ ਤੱਥ ਕੱਢੇ ਕਿੱਥੇ ਤੋਂ ਲੈ ਕੇ ਆਏ ਹੈਗੇ ਇਹ, ਔਰ ਇਨੈਲੋ ਦੇ ਲੀਡਰਾਂ ਦਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਬਿਆਨ ਦੇਖਣਾ ਹੈਗਾ ਜੀ, ਸਾਡੀ ਜੇ ਪਾਰਟੀ ਦਾ ਇਸ ਤਰ੍ਹਾਂ ਦਾ ਕੋਈ ਬਿਆਨ ਹੈਗਾ ਤਾਂ ਤੁਸੀਂ ਮੈਨੂੰ ਦਿਖਾ ਦਿਓ, ਅਦਰਵਾਈਜ਼ ਜਿਹੜਾ ਹੈਗਾ ਆ ਬਹੁਤ ਸਾਰੇ ਜਿਹੜੇ ਹੈਗੇ ਲੀਡਰ ਹੈਗੇ ਆ ਉਹਨਾਂ ਤੋਂ ਕੋਈ ਇਨੈਲੋ ਦੇ ਸਟੈਂਡ ਨਾਲ ਅਕਾਲੀ ਦਲ ਨਹੀਂ ਖੜਦਾ? ਨਹੀਂ, ਇਨੈਲੋ ਦੇ ਸਟੈਂਡ ਨਾਲ ਅਕਾਲੀ ਦਲ ਨਹੀਂ ਖੜਦਾ। ਦੇਖੋ, ਸਾਨੂੰ ਜਿਹੜਾ ਹੈਗਾ ਕੋਈ ਹਰਿਆਣੇ ਦੀ ਇਲੈਕਸ਼ਨ ਇੰਨੀ ਇੰਪੋਰਟੈਂਟ
ਪੰਜਾਬ ਦਾ ਨੈਲੋ ਦਾ ਸਟੈਂਡ ਅਕਾਲੀ ਦਲ ਖੜਦਾ ਨਹੀਂ ਖੜਦਾ ਬੜਾ ਸਿੱਧਾ ਸਵਾਲ ਹੈ ਨੈਲੋ ਦਾ ਕੋਈ ਸਟੈਂਡ ਨਹੀਂ ਵੱਖਰਾ ਮੈਨੀਫੈਸਟੋ ਹੈ ਤੁਹਾਡਾ ਵੱਖਰਾ ਮੈਨੀਫੈਸਟੋ ਹੈ ਤਾਰੀ ਸਾਹਿਬ ਇਹ ਇੱਕ ਇਨਸਾਨ ਤਾਰੀ ਸਾਹਿਬ ਨੇ ਨਹੀਂ ਜਵਾਬ ਦਿਓ ਤੁਹਾਡਾ ਵੱਖਰਾ ਮੈਨੀਫੈਸਟੋ ਹੈ ਨਹੀਂ ਕੋਈ ਵੱਖਰਾ ਮੈਨੀਫੈਸਟੋ ਇਹਦਾ ਮਤਲਬ ਨੈਲੋ ਦਾ ਮੈਨੀਫੈਸਟੋ ਉਹੀ ਅਕਾਲੀ ਦਲ ਦਾ ਮੈਨੀਫੈਸਟੋ ਹੈ ਬਿਲਕੁਲ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਐਸਵਾਈਐਲ ਦੀ ਕਦੇ ਜਿਹੜੀ ਹੈ ਚਲੋ ਥੋੜਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਇਹ ਬੜਾ ਮਹੱਤਵਪੂਰਨ ਹੈ ਕਿ ਅਕਾਲੀ ਭਾਜਪਾ ਡਰਾਮੇਬਾਜ਼ ਨੇ ਇਸੇ ਸਵਾਲ ਤੇ ਅਸੀਂ ਬਹਿਸ ਕਰ ਰਹੇ ਹਾਂ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਹੋਰ ਸਵਾਲ ਪੁੱਛੂੰਗਾ ਜ਼ਰੂਰ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਮਨੋਹਰ ਸੁਖਬੀਰ ਵਿੱਚ ਹੋ ਰਹੀ ਬਿਆਨਬਾਜ਼ੀ ਪਿੱਛੇ ਭਵਿੱਖ ਦੀ ਸਿਆਸਤ ਦਾ ਕਿਹੜਾ ਏਜੰਡਾ ਪ੍ਰਸਮਜੀਤ ਸਿੰਘ ਕੁਝ ਸਮਝ ਆਇਆ ਕਿ ਕਿਹੜਾ ਏਜੰਡਾ ਜਿਹੜਾ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਰਹੀ ਹੈ ਜਾ ਰਹੀ ਹੈ ਇਸ ਪੈਨਲ ਦੇ ਵਿੱਚ ਕਾਂਗਰਸ ਦੇ ਬੁਲਾਰੇ ਜਿਹੜੇ ਬੈਠੇ ਆ ਮਿਸਟਰ ਬੁੱਧੀ ਰਾਜਾ ਇਹਨਾਂ ਨੇ ਕਿਹਾ ਕਿ ਕੋਈ ਬੈਕਡੋਰ ਸੈਟਿੰਗ ਹੋਈ ਹੈ ਇਹਨਾਂ ਦੀ ਆਪਸ 'ਚ ਮੈਨੂੰ ਇਹਦਾ ਜਵਾਬ ਦੇ ਦਿਉ ਬੈਕਡੋਰ ਸੈਟਿੰਗ ਤਾਂ ਮਤਲਬ ਕੋਈ ਜੇ ਹੁੰਦੀ ਤਾਂ ਸਾਹਮਣੇ ਆ ਜਾਣੀ ਸੀ ਮੈਨੂੰ ਤਾਂ ਇਹੀ ਲੱਗਦਾ ਕਿ ਇੱਕ ਇਰਾਦਾ ਸੀਗਾ ਉਹਨਾਂ ਦਾ ਕਿ ਆਪਣੀ ਐਂਟਰੀ ਮਾਰਨ ਅਕਾਲੀ ਦਲ ਬੀਜੇਪੀ ਦੇ ਨਾਲ ਜੁੜ ਕੇ ਪਰ ਬੀਜੇਪੀ ਨੂੰ ਲੱਗਾ ਕਿ ਨਹੀਂ ਨਹੀਂ ਇਹਨਾਂ ਦੇ ਇਹਨਾਂ ਨੂੰ ਇੱਥੇ ਅਸੀਂ ਗੁੱਠੇ ਲਾਉਣਾ ਬਾਕੀ ਆ ਜਿਹੜੀਆਂ ਗੱਲਾਂ ਕਿ ਐਸਵਾਈ ਵਾਲੇ ਅਤੇ ਅੱਜ ਦਾ ਮੁੱਦਾ ਥੋੜ੍ਹੀ ਹੈ ਅਤੇ ਕਿੰਨੇ ਚਿਰ ਦਾ ਮੁੱਦਾ ਚੱਲੀ ਆਉਂਦਾ ਕਈ ਦਾ ਹੱਕਿਆਂ 'ਤੇ ਚੱਲੀ ਆਉਂਦਾ ਉਹ ਐਵੇਂ ਬਹਾਨਾ ਆ ਅਸਲੀ ਗੱਲ ਇਹ ਹੈ ਕਿ ਸੱਤਾ ਉੱਥੇ ਸ਼ੇਅਰ ਕਰਨੀ ਨਹੀਂ ਚਾਹੁੰਦੇ ਔਰ ਜਿੰਨਾ ਬੇਇੱਜ਼ਤੀ ਵਾਲਾ ਬਿਆਨ ਖੱਟਰ ਸਾਹਿਬ ਦਾ ਹੈ ਕਿ ਜਿਵੇਂ ਕਿਸੇ ਨੂੰ ਤੁਸੀਂ ਭੀਖ ਦੇਣੀ ਹੁੰਦੀ ਹੈ ਕਿ ਜੇ ਚਾਹੁਣ ਤਾਂ ਅਸੀਂ ਜੇ ਐਸਵਾਈਐਲ ਦਾ ਸਾਨੂੰ ਸਪੋਰਟ ਕਰ ਇਹ ਬਾਰਗੇ ਨਹੀਂ ਗਿਆ ਕਿ ਤੁਸੀਂ ਪਾਣੀ ਦੇ ਦਿਓ ਤੁਸੀਂ ਆਪਣੇ ਪੰਜਾਬ ਨੂੰ ਤਬਾਹ ਕਰੋ ਔਰ ਅਸੀਂ ਤੁਹਾਨੂੰ ਦੋ ਤਿੰਨ ਸੀਟਾਂ ਉਂਝ ਹੀ ਦੇ ਦਿਆਂਗੇ ਮਤਲਬ ਤੁਹਾਡੀ ਜੇਬ 'ਚ ਪਾ ਦਿਆਂਗੇ ਵੀ ਇਹ ਇੱਥੇ ਦੇ ਮਾਲਕ ਲੱਗੇ ਆ ਹਰਿਆਣੇ ਦੇ ਸਵਾਲ ਕੀਤਾ ਸੀਗਾ ਇਹ ਹੋਮੇ ਤਾਂ ਨਹੀਂ ਦਿਖਾ ਰਿਹਾ ਹੋਮੇ ਹੈ ਕਿਉਂ ਨਹੀਂ ਹੈ ਇਹ ਤਾਂ ਐਵੇਂ ਉਹਨਾਂ ਵੋਟਰਾਂ ਦੀ ਵੀ ਬੇਇੱਜ਼ਤੀ ਹੈ ਕਿ ਜਿਨ੍ਹਾਂ ਦੇ ਅਜੇ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਤੁਸੀਂ ਕਹੀ ਜਾਂਦੇ ਅਸੀਂ ਤੁਹਾਨੂੰ ਦੋ ਤਿੰਨ ਸੀਟਾਂ ਵੈਸੇ ਹੀ ਜਿਤਾ ਦਿਆਂਗੇ ਜਾਣੀ ਦੇ ਦਿਆਂਗੇ ਤੁਹਾਡੀ ਝੋਲੀ 'ਚ ਪਾ ਦਿਆਂਗੇ ਦੋ ਤਿੰਨ ਐਮ ਐਲ ਹਾਂ ਬਿਲਕੁਲ ਬਿਲਕੁਲ ਕਿਹੜੀਆਂ ਗੱਲਾਂ ਕਰਦੇ ਫਿਰਦੇ ਆ ਲੋਕ ਇਸ ਇਹਨਾਂ ਗੱਲਾਂ ਦਾ ਵੀ ਜਵਾਬ ਹਿਸਾਬ ਕਿਤਾਬ ਵੀ ਮੰਗਣਗੇ ਜਵਾਬ ਵੀ ਦੇਣਗੇ ਜਿਹੜੀ ਦੁੱਖ ਦੀ ਗੱਲ ਹੈ ਇੱਥੇ ਮੈਂ ਜਿਹੜੀ ਸ਼ੇਅਰ ਕਰਨੀ ਚਾਹੁੰਦਾ ਕਿ ਅਕਾਲੀ ਦਲ ਇੱਕ ਰੀਜਨਲ ਪਾਰਟੀ ਸੀਗੀ ਅਤੇ ਉਹਨਾਂ ਨੂੰ ਉਸ ਰੀਜਨ ਦੇ ਵਿੱਚ ਉੱਥੋਂ ਇੱਕ ਸੱਤਾ ਦੀ ਖਾਤਰ ਇੰਨਾ ਹਿੱਲ ਗਏ ਕਿ ਜਾ ਕੇ ਕਿੱਥੇ ਦੇ ਕਿੱਥੇ ਦਿੱਲੀ 'ਚ ਤਾਂ ਤੁਸੀਂ ਪਾਈ ਭਿਆਲੀ ਪੰਜਾਬ 'ਚ ਤਾਂ ਪਾਈ ਭਿਆਲੀ ਤੁਸੀਂ ਜਾ ਕੇ ਹਰਿਆਣੇ 'ਚ ਵੀ ਉਹਨਾਂ ਦੇ ਗੰਢਾ ਮੋਢੇ ਪਿੱਠ 'ਤੇ ਬੈਠ ਕੇ ਤੁਸੀਂ ਅੱਗੇ ਜਿਹਨੂੰ ਪਿੱਗੀ ਬੈਗ ਕਹਿੰਦੇ ਆ ਅੱਗੇ ਵਧਣਾ ਚਾਹੁੰਦੇ ਸੀ ਚੰਗਾ ਕੀਤਾ ਉਹਨਾਂ ਨੇ ਚਪਟਕ ਕੇ ਪਹਿਲਾਂ ਮਾਰਿਆ ਔਰ ਹੁਣ ਜਿਹੜਾ ਬਿਆਨ ਆਇਆ ਸੁਖਬੀਰ ਹੋਣਾ ਬਾਦਲ ਦਾ ਕਿ ਅਸੀਂ ਇਹਨਾਂ ਨੂੰ ਆਪੋਜੀਸ਼ਨ 'ਚ ਬਿਠਾ ਲਾਂਗੇ ਉਹ ਠੀਕ ਹੈ ਉਹਨਾਂ ਦਾ ਰਿਐਕਸ਼ਨ ਆ ਔਰ ਉਹਦੇ 'ਚ ਦਮਖੰਭ ਵੀ ਹੋ ਸਕਦਾ ਪਰ ਇੱਕ ਗੱਲ ਬੜੀ ਸਾਫ਼ ਆ ਜਿਹੜੀ ਵੀ ਕੋਈ ਰੀਜਨਲ ਐਸਪੀਰੇਸ਼ਨ ਵਾਲੀ ਪਾਰਟੀ ਆ ਜੇ ਉਹ ਨੈਸ਼ਨਲ ਆਪਣੀਆਂ ਐਸਪੀਰੇਸ਼ਨ ਦਿਖਾਊਗੀ ਤਾਂ ਇਹੋ ਜਿਹੇ ਧੋਖੇ ਖਾਊਗੀ ਔਰ ਇਹਦੇ 'ਤੇ ਰਿਵਿਊ ਕਰਨ ਦੀ ਅਕਾਲੀ ਦਲ ਨੂੰ ਬੜੀ ਸਖ਼ਤ ਜ਼ਰੂਰਤ ਹੈਗੀ ਠੀਕ ਹੈ ਤਾਰੇ ਸਾਹਿਬ ਜੋ ਪ੍ਰੋਫੈਸਰ ਮਨਜੀਤ ਸਿੰਘ ਹਰੀ ਕਹਿ ਰਿਹਾ ਇਉਂ ਲੱਗਦਾ ਪਿਆ ਕਿ ਤੁਸੀਂ ਆਪਣੀ ਜਿਹੜੇ ਤੁਹਾਡੇ ਏਜੰਡੇ ਹੈਗੇ ਸੀ ਤੁਹਾਡੀ ਜਿਹੜੀ ਵਿਚਾਰਤਾ ਦੀ ਲੜਾਈ ਹੈਗੀ ਸੀਗੀ ਉਸ ਤੋਂ ਤੁਸੀਂ ਬੇਮੁੱਖ ਹੋ ਗਏ ਹੋ ਨਹੀਂ ਬਿਲਕੁਲ ਅਸੀਂ ਕੋਈ ਬੇਮੁੱਖ ਨਹੀਂ ਹੋਏ ਦੇਖੋ ਅੱਜ ਖੱਟਰ ਸਾਹਿਬ ਦਾ ਇਸ ਤਰ੍ਹਾਂ ਦਾ ਬਿਆਨ ਆਉਣਾ ਜਿਹੜਾ ਹੈਗਾ ਉਹ ਇਸ ਚੀਜ਼ ਨੂੰ ਦਰਸਾਉਂਦਾ ਹੈਗਾ ਕਿ ਹਰਿਆਣੇ ਦੇ ਜਿਹੜੇ ਆਪਣੇ ਜੀਓਗ੍ਰਾਫੀਕਲ ਜਿਹੜੇ ਆਧਾਰ ਹੈਗੇ ਆ ਉਹਨਾਂ ਦੇ ਵਿਚਾਰ ਪੰਜਾਬ ਦੇ ਜਿਹੜੇ ਆਪਣੇ ਮੁੱਦੇ ਹੈਗੇ ਆ ਉਹਨਾਂ ਦੇ ਵਿਚਾਲੇ ਬਹੁਤ ਸਾਰਾ ਡਿਫਰੈਂਸ ਹੈਗਾ ਹਾਂ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਸੀ ਕਿ ਇਹ ਜਿਹੜਾ ਹੈਗਾ ਜਦੋਂ ਦਿੱਲੀ ਦੇ ਵਿੱਚ ਭਾਈਵਾਲੀ ਹੈਗੀ ਹੈ ਅਤੇ ਪੰਜਾਬ ਦੇ ਵਿੱਚ ਹੈਗੀ ਹੈ ਇਹ ਵਿਚਲੇ ਗੈਪ ਨੂੰ ਵੀ ਜਿਹੜਾ ਹੈਗਾ ਭਰਿਆ ਜਾਵੇ ਬੀਜੇਪੀ ਔਰ ਅਕਾਲੀ ਦਲ ਦੇ ਵਿੱਚ ਪਰ ਉਹ ਕਿਤੇ ਨਾ ਕਿਤੇ ਦੇਖੋ ਐਸਵਾਈਐਲ ਜਿਹੜਾ ਹੈਗਾ ਬਹੁਤ ਵੱਡਾ ਮੁੱਦਾ ਹੈਗਾ ਜਿਹਨੂੰ ਕਦੇ ਕਦੇ ਵੀ ਨਹੀਂ ਕਦੇ ਅਸੀਂ ਅਕਾਲੀ ਦਲ ਛੱਡ ਹੀ ਨਹੀਂ ਸਕਦਾ ਇਸ ਮੁੱਦੇ ਨੂੰ ਦਵਾਂਗੇ ਉਹ ਤਾਂ ਅੱਜ ਉਹਨਾਂ ਦਾ ਬਿਆਨ ਆਇਆ ਦੇ ਦਾਂਗੇ ਦੇਖੋ ਪਹਿਲੀ ਗੱਲ ਤਾਂ ਪਹਿਲੀ ਗੱਲ ਇਹ ਹੈਗੀ ਆ ਇੱਕ ਮਿੰਟ ਪਹਿਲੀ ਗੱਲ ਇਹ ਹੈਗੀ ਆ ਕਿ ਖੱਟਰ ਸਾਹਿਬ ਨੂੰ ਅਸੀਂ ਜਵਾਬ ਨਹੀਂ ਦੇਣਾ ਖੱਟਰ ਸਾਹਿਬ ਨੂੰ ਅਸੀਂ ਕਿਹਾ ਸੀ ਸਾਡਾ ਜਵਾਬ ਖੱਟਰ ਸਾਹਿਬ ਨੇ ਦਿੱਤਾ ਹੈਗਾ ਇਸ ਕਰਕੇ ਜਿਹੜਾ ਨੈਕਸਟ ਜਿਹੜੀ ਗੱਲ ਹੈਗੀ ਆ ਉਹਦਾ ਵੀ ਜਵਾਬ ਚਲੇ ਜਾਊਗਾ ਇਹਦੇ 'ਚ ਕੀ ਹੈਗਾ ਐਡੀ ਵੱਡੀ ਗੱਲ ਆਪਾਂ ਗੋਲ ਗੋਲ ਘੁੰਮ ਜਾਵਾਂਗੇ ਦਿਵਾਂਸ਼ੂ ਬੁੱਧੀ ਰਾਜਾ ਜਦੋਂ ਪੰਜਾਬ ਕੋਲ ਪਾਣੀ ਨਹੀਂ ਹੈਗਾ ਜਦੋਂ ਪੰਜਾਬ ਵਾਰ ਵਾਰ ਇਹ ਗੱਲ ਕਹਿ ਰਿਹਾ ਉਦੋਂ ਦੇ ਹਾਲਾਤ ਜਦੋਂ ਇਹ ਸਾਰਾ ਮੁੱਦਾ ਖੜਾ ਹੋਇਆ ਅਤੇ ਅੱਜ ਦੇ ਹਾਲਾਤ ਬਹੁਤ ਵੱਖਰੇ ਹੈਗੇ ਆ ਕਾਂਗਰਸ ਨਿੱਜੀ ਹਿੱਤਾਂ ਨੂੰ ਛੱਡ ਕੇ ਵੋਟ ਬੈਂਕ ਦੀ ਪੋਲਿਟਿਕਸ ਨੂੰ ਛੱਡ ਕੇ ਇਹ ਚੀਜ਼ਾਂ ਨਹੀਂ ਸੋਚਦੀ ਪਈ ਦੇਖੀਏ ਜੀ ਜਿਹੜੀ ਐਸਵਾਈਐਲ ਦੇ ਉੱਪਰ ਸਿਆਸਤ ਅੱਜ ਚਾਹੇ ਪੰਜਾਬ 'ਚ ਕਰੋ ਤੁਸੀਂ ਜਾਂ ਹਰਿਆਣੇ 'ਚ ਜਿਹੜੀ ਚੱਲ ਰਹੀ ਹੈ ਇਹਦੇ ਉੱਪਰ ਕਾਂਗਰਸ ਪਾਰਟੀ ਦਾ ਜਿਹੜਾ ਉਹ ਸਟੈਂਡ ਇਹ ਹੈ ਕਿ ਜਿਹੜੀ ਕੋਰਟ ਵੱਲੋਂ ਇੰਸਟਰਕਸ਼ਨ ਹੈ ਹੁਣ ਮੋਦੀ ਸਾਹਿਬ ਉੱਪਰ ਬੈਠੇ ਹੈ ਫੁੱਲ ਮੈਜੋਰਟੀ ਨਾਲ ਬੈਠੇ ਹੈ ਉਹ ਕਿਉਂ ਨਹੀਂ ਪੰਜਾਬ 'ਚ ਆ ਕੇ ਕੈਪਟਨ ਸਾਹਿਬ ਨਾਲ ਬਹਿ ਕੇ ਇਹਦਾ ਸੋਲਿਊਸ਼ਨ ਕਰਦੇ ਬੈਠ ਕੇ ਗੱਲ ਤਾਂ ਕਰੋ ਮੋਦੀ ਸਾਹਿਬ ਇਨੀਸ਼ੀਏਟਿਵ ਤਾਂ ਲੈਣ ਉਹਨਾਂ ਨੂੰ ਕਿਹੜਾ ਡਰ ਹੈ ਕਿ ਉਹਨਾਂ ਦੇ MP ਘਟਣੇ ਜਾਂ ਸਰਕਾਰ ਉਹਨਾਂ ਦੀ ਡਿੱਗ ਜੂਗੀ ਮੈਂ ਕਹਿ ਰਿਹਾ ਮੋਦੀ ਸਾਹਿਬ ਇੱਥੇ ਬੀਜੇਪੀ ਦੇ ਮੇਰੇ ਬੜੇ ਸੀਨੀਅਰ ਮੈਂਬਰ ਨੇ
प्रवक्ता बैठे ने, मैं उन्होंने भी कहूंगा कि मोदी साहब तक मैसेज पहुंचाण। जे इन्ना मुद्दा है, मैं हरियाणा ते पंजाब दोनों की गल करें, कोई विच दा हिला कड्डो। कोर्ट ने जो इंस्ट्रक्शन दी है सुप्रीम कोर्ट ने, तो मोदी साहब क्यों नहीं कुछ कर रहे? तो मेरे बीजेपी वाले तो सवाल है कि उन्होंने कह जो हरियाणा के पंजाब में कांग्रेस सरकार से उदो भी हल नहीं होया बुद्धिरा जी, एक दूजे से उंगल चुकने एक मिनट लाने, एक मिनट ला दें जो असी विरोधी सवाल जवाब सवाल जवाब जी सरकार बैठी है अकाली दल का दोहरा करैक्टर हैगा कल्ला एस वाई एल ते नहीं है। 12 तरीक नूं सुखबीर सिंह बादल दे पेज दे उत्ते ओह लाइव हुंदे है, उस 4.5 मिनट की तकरीर हैगी है, उहदे विच ओह कह रहे हैं कि असीं अपने राज दे वक्त जिहड़े कालां वाले दे 400-500 नौजवानां नूं नौकरी देती, तो इहदा मतलब पंजाब दे लोकां नाल धोखा करके नौकरी दित्ती। ओह पंजाब दे नौजवान ते जाने के टंकियां दे उत्ते चढ़े हुए सी, उस वक्त डांगां कह रहे सी, नौकरियां मंग रहे सी, और ये नौकरियां हरियाणे नूं दे रहे सी। ये तां गल्लां हुण सामने आ रही अपने मूंहों कह रहे हो। और दूसरी गल, इन्हां दा जिहड़ा सारा समझौता हैगा ये अनैतिक हैगा, और इन्हां ने हमेशा ही जिहड़ा हैगा पंजाब दे नाल धोखा करके अपने परिवार नूं जिहड़ी ओह अहमियत दित्ती है। जे इन्हां ने अपने परिवार नूं अहमियत ना दित्ती हुंदी, पंजाब नाल धोखा ना कीता गया हुंदा, तां ना तां जाने कि जदों सुखबीर सिंह बादल जाने कि सेंटर च मिनिस्टर सी, उस समय ते साडे आले दुआले दे जिन्ने पहाड़ी इलाके सी उन्हां नूं स्पैशल जोन बना के स्पैशल पैकेज देता गया, जाने के टैक्सों की भी छूट देती गई, जिन्हें पंजाब की इंडस्ट्री तबाह हुई। और ईवन अज जे हो जाने के बीबी बादल उत्थे सेंटर के मिनिस्टर है, अज अस्तीफा देने को तैयार नहीं। पंजाब के किसानों वायदा किया कि असी स्वामीनाथन की रिपोर्ट लागू करांगे, जिहड़ा अकाली दल बादल हमेशा इसते स्टैंड लैंदा रहा, पर जदों हरियाणा जाने के केंद्र की सरकार को घुरक नहीं दिंदी, आपकी कुर्सी खुसकती दिंदी, उत्थे खुसकते नहीं है। हरियाणा के बीजेपी का विरोध करते हैं, पंजाब दी जिमनी चोणां दे विच उहनां दे स्टेजां ते जाके उहनां दी हमायत करदे हैं, ਕਿੱਦਾਂ ਦੀ ਰਾਜਨੀਤੀ ਕਰ ਰਹੇ ਹੈ, ਪੰਜਾਬ ਨੂੰ ਕੀ ਦੱਸਣਾ ਚਾਹੁੰਦੇ ਇਹ? ਸਰਵਾਏ ਸਰ ਜੀ ਜੀ, ਤੁਹਾਨੂੰ ਲੱਗਦਾ ਵੀ ਕੋਈ ਤਾਂ ਹੈ ਜਿਹੜਾ ਡਰਾਮਾ ਕਰ ਰਿਹਾ? ਦੇਖੋ ਕੇਪੀ ਜੀ, ਮੈਨੂੰ 45 ਸੈਕਿੰਡ ਦੇ ਦਿਓ, ਮੈਂ ਤੈਨੂੰ ਚਾਰੋਂ ਆਪਣੇ ਸਾਥੀਆਂ ਨੂੰ ਬੁਲਾਰਿਆਂ ਨੂੰ ਸੁਣ ਲਿਆ ਸੀ ਬੜੇ ਧਿਆਨ ਨਾਲ। ਸਭ ਤੋਂ ਪਹਿਲੇ ਮੈਂ ਮਨਜੀਤ ਜੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਕਿਹਾ ਕਿ ਦੇਖੋ ਮਨੋਹਰ ਲਾਲ ਜੀ ਨੇ ਜਿਹੜਾ ਸਟੇਟਮੈਂਟ ਦਿੱਤਾ ਬਹੁਤ ਨਿੰਦਾ ਯੋਗ ਹੈ। मैं कहना चाहता मनजीत जी मुख्य मंत्री और मनोहर लाल जी जैसा मुख्य मंत्री जे अपने दे अपने स्टेट दे वासिंदा दा ख्याल ना रखूगा, वो कहंदे जी बेगार वो दे रहे हैं 3-4 सीट दे देंगे। मनजीत जी जो कोई गठबंधन होता है कोई समझौता होता है तो कुछ ले दे के ही होता है। देखो आइडियोलॉजी समझ दो दूसरी गल। हुण नील गर्ग जी कहते ड्रामेबाज है, नील गर्ग जी तुसी तां ना कहो तुहाडे तो बड़ा ड्रामेबाज तो कोई पार्टी है ही नहीं। कांग्रेस वाले कहते भाई जनेऊ पहनने वाले आदमी टीका लाने वाले आदमी तुसी ड्रामेबाज, ये एस वाई एल का झगड़ा तुसी शुरू किया हुण के पी जी ने दस्या, हुण तुसी कह रहे हो उहदी गल। हुण मैं ये कहना चाहता कि एस वाई एल का प्रॉब्लम ये बड़ी कंपलैक्स प्रॉब्लम है, सुप्रीम कोर्ट के वास्ते पूरी पूरी कैप्टन अमरिंदर साहब ने कहा है कि वो जी कमेटी है उत्थे असीं बैठांगे और उसका सोल्यूशन ढूंढांगे, तो बहुत जल्दी इसको ये मुद्दा ना बनाया जाए। और ये जिहड़ा इलेक्शन का मुद्दा है इस वक्त मैं ये कहना चाहता हाँ कि दादा एस वाई एल दा बहुत ही जल्दी इसका समझौता हो जाऊगा। समझौता किवें हो जाऊगा? बिल्कुल बिल्कुल बैठ ਸਨਵਾਰੀਆ ਜੀ ਨੂੰ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਆ ਭਾਵੇਂ ਬੀਜੇਪੀ ਆਏ ਜਾਂ ਅਕਾਲੀ ਦਲ ਇਹਨਾਂ ਦਾ ਗਠਬੰਧਨ ਆਏ ਤੇ ਆਪਸ ਵਿੱਚ ਰਲ ਕੇ ਖੱਟਰ ਸਾਹਿਬ ਦੇ ਨਾਲ ਉਧਰ ਖੱਟਰ ਸਾਹਿਬ ਨੇ ਆਉਣਾ ਉਹਨਾਂ ਨੂੰ ਵੀ ਇਹ ਮੰਨੇ ਹੋਏ ਆ ਤੇ ਆਪਾਂ ਮਿਲ ਕੇ ਇਸ ਤਰ੍ਹਾਂ ਸੁਣ ਲਓ ਜੋ ਇਤਿਹਾਸ ਆ ਜੋ ਪਾਣੀਆਂ ਦਾ ਇਤਿਹਾਸ ਹੈ ਇੱਕ ਮਿੰਟ ਹਾਂ ਹਾਂ ਅੱਛਾ ਲੋ ਜੀ ਕੇਬੀਸੀ ਇੱਕ ਨਈ ਸੂਟ ਚਲੋ ਇੱਕ ਮਿੰਟ ਇੱਕ ਦੋ ਸੂਟ ਨਾ ਨਾ ਹੋਰ ਪਾਸੇ ਨਾ ਲੈ ਜਾਓ ਥੋੜਾ ਵੇਟ ਕਰ ਲਈਏ ਪ੍ਰੈਸਾ ਦੀ ਗੱਲ ਪੂਰੀ ਹੋਰ ਪਾਸੇ ਨਾ ਲੈ ਜਾਓ ਆਪਰਾ ਫਟਾਫਟ ਮੈਂ ਕਿਹਨਾਂ ਜਿੰਨੀਆਂ ਵੀ ਪਾਰਟੀਆਂ ਬੈਠੀਆਂ ਉਹ ਜ਼ਿਆਦਾਤਰ ਦੇਖੋ ਡਰਾਮੇਬਾਜ਼ੀ ਦਾ ਸ਼ਬਦ ਮੈਨੂੰ ਢੁਕਦਾ ਇਸ ਕਰਕੇ ਲੱਗਦਾ ਆਮ ਆਦਮੀ ਪਾਰਟੀ ਦਾ ਹਰਿਆਣੇ 'ਚ ਹੋਰ ਇੰਟਰਸਟ ਆ ਦਿੱਲੀ 'ਚ ਹੋਰ ਇੰਟਰਸਟ ਆ ਪੰਜਾਬ 'ਚ ਤਿੰਨ ਵਾਰੀ ਬਿਆਨ ਬਾਲੇ ਕਈ ਵਾਰ ਬਿਲਕੁਲ ਬੀਜੇਪੀ ਦਾ ਇੱਥੇ ਦੀ ਬੀਜੇਪੀ ਐਸ ਵਾਈ ਐਲ ਦਾ ਵਿਰੋਧ ਕਰ ਰਹੀ ਆ ਹਰਿਆਣੇ ਵਾਲੇ ਕਹਿੰਦੇ ਕਿ ਅਸੀਂ ਤੁਹਾਨੂੰ 2-3 ਸੀਟਾਂ ਦੇ ਦੇਵਾਂਗੇ ਕਿਹੜੀ ਇਹ ਡਰਾਮੇਬਾਜ਼ੀ ਨਹੀਂ ਹੈਗੀ
ਇੱਥੇ ਦੀ ਜਿਹੜੀ ਅਕਾਲੀ ਦਲ ਦੀ ਪਾਰਟੀ ਆ ਉਹਨਾਂ ਨੇ 2016 ਦੇ ਵਿੱਚ ਵਿਰੋਧਤਾ ਕੀਤੀ, ਐਸ ਵਾਈ ਐਲ ਨੂੰ ਪਰਵਾਉਣਾ ਸ਼ੁਰੂ ਕਰਤਾ, ਉੱਥੇ ਜਾ ਕੇ NLO ਦੇ ਨਾਲ ਸਮਝੌਤਾ ਕਰਕੇ ਉਹ ਜਿਹੜੇ ਕਿ ਪਾਣੀ ਮੰਗ ਰਹੇ ਆ। ਇਸ ਕਰਕੇ ਸਾਰੇ ਦੇ ਸਾਰੇ ਅਪੋਰਚੁਨਿਜ਼ਮ, ਮੌਕਾ ਪ੍ਰਸਤੀ, ਜਿੱਥੇ ਚਲੇ ਜਾਂਦੇ ਉਹੋ ਜਿਹੀ ਭਾਸ਼ਾ ਕੱਢ ਲੈਂਦੇ ਆ। ਲੇਕਿਨ ਲੋਕ ਜਿਹੜੀ ਕਲੀਅਰ ਕੱਟ ਜਿਹੜੀ ਮੁੱਦਿਆਂ ਦੀ ਨੀਤੀ ਹੁੰਦੀ ਆ ਜਾਂ ਕੋਈ ਨੀਤੀਗਤ ਕੋਈ ਪਾਰਟੀ ਦੀ ਰਾਜਨੀਤੀ ਹੁੰਦੀ ਆ ਉਹ ਨਹੀਂ ਹੈ। ਸਿਰਫ ਤੇ ਸਿਰਫ ਸੱਤਾ ਕਿਵੇਂ ਇੱਥੇ ਆ ਉਹਦੀ ਰਾਜਨੀਤੀ। ਤੁਸੀਂ ਕਹਿ ਰਹੇ ਹੋ ਵੈਸੇ ਖੱਟਰ ਸਰਕਾਰ ਨਹੀਂ ਆ ਰਹੀ, ਮੰਨ ਲਓ ਜੇ ਦੁਬਾਰਾ ਆ ਗਈ ਖੱਟਰ ਸਰਕਾਰ, ਸਹੁੰ ਚੁੱਕ ਸਮਾਗਮ ਵਿੱਚ ਬਾਦਲ ਸਾਹਿਬ ਜਾਣਗੇ ਕਿ ਨਹੀਂ? ਇਹ ਤਾਂ ਹਾਲੇ ਬੜੀ ਤੁਸੀਂ ਬਹੁਤ ਪਹਿਲਾਂ ਅਸੀਂ ਤਾਂ ਕਹਿੰਦੇ ਉਹ ਕਹਿ ਰਹੇ ਅਸੀਂ ਤੁਹਾਨੂੰ ਸਹੁੰ ਚੁੱਕ ਸਮਾਗਮ ਵਿੱਚ ਸੱਦਾ ਪੱਤਰ ਦੇਣਾ ਹੈ। ਦੇਣਗੇ, ਦੇਖੋ ਦੇਣਗੇ ਤਾਂ ਇਹ ਸਾਰਾ ਪ੍ਰੋਟੋਕਾਲ ਹੁੰਦਾ, ਜੇ ਦੇਣਗੇ ਤਾਂ ਉਹਦੇ ਮੁਤਾਬਕ ਮਜਬੂਰੀ ਹੈ, ਨਹੀਂ ਨਹੀਂ ਮਜਬੂਰੀ ਹੈ ਨਾ, ਇਹ ਪਾਰਟੀ ਡਿਸਾਈਡ ਕਰਦੀ ਹੁੰਦੀ ਹੈ, ਜਾਣਾ ਤਾਂ ਪਊਗਾ ਨਾ, ਜਾਣਾ ਚਾਹੀਦਾ ਵੀ ਹੈ ਮੰਨ ਲਓ। ਚਲੋ ਮੈਂ ਕਹਿੰਦਾ ਇਹ ਤਾਂ ਪ੍ਰੋਟੋਕਾਲ ਹੁੰਦਾ ਔਰ ਪਾਰਟੀ ਡਿਸਾਈਡ ਕਰਦੀ ਹੈ, ਜਾਣਾ ਚਾਹੀਦਾ ਵੀ ਹੈ। ਨਹੀਂ ਨਹੀਂ ਤੁਸੀਂ ਕਹੋ ਨਾ, ਨਹੀਂ ਜਾਣਾ ਚਾਹੀਦਾ ਨਾ, ਤੁਹਾਡਾ ਉਹ ਹੈ, ਕੋਈ ਇਹ ਤੁਹਾਡੀ ਗੱਲ ਹੈਗੀ, ਕੋਈ ਖੁਸ਼ੀ ਗਮੀ ਹੁੰਦੀ ਸਾਨੂੰ ਜਾਣਾ ਚਾਹੀਦਾ, ਬੰਦਾ ਨਾ ਤੇ ਹੱਕ ਬੰਦਾ, ਇਹ ਤਾਂ ਨੈਤਿਕਤਾ ਕਹਿੰਦੀ ਹੈ। ਸਰਦਾਰ ਮਨਮੋਹਨ ਸਿੰਘ ਵੀ ਆ ਜਾਂਦੇ ਆ, ਹਾਂ ਜਾਣਾ ਚਾਹੀਦਾ ਨਾ, ਫਿਰ ਤੁਸੀਂ ਕਹਿ ਦੋ ਨਾ ਖੁੱਲ ਕੇ ਕਿ ਜੇ ਜਿੱਤ ਕੇ ਭਾਈ ਜਾਵਾਂਗੇ, ਕਿਉਂ ਨਹੀਂ ਕਹਿੰਦੇ? ਹਾਲੇ ਤਾਂ ਪਾਰਟੀ ਡਿਸਾਈਡ ਕਰਦੀ ਹੈ, 524 ਤੋਂ ਬਾਅਦ ਦੱਸਾਂਗੇ। ਇੱਕ ਛੋਟਾ ਜਿਹਾ ਬ੍ਰੇਕ ਹੋਰ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਮਨੋਹਰਾ ਖੱਟਰ ਨੇ ਪੰਜਾਬ ਬਾਰੇ ਹੋਰ ਵੀ ਬੜੇ ਬਿਆਨ ਦਿੱਤੇ ਹੈ, ਕਿਹਾ ਉਹ ਬਿਆਨ ਤੁਹਾਨੂੰ ਸੁਣਾਵਾਂਗੇ, ਉਸ ਤੋਂ ਬਾਅਦ ਇਸ ਪੈਨਲ ਦੀਆਂ ਟਿੱਪਣੀਆਂ ਲਵਾਂਗੇ। ਮਨੋਹਰਾ ਖੱਟਰ ਆਪਣੇ ਹਰਿਆਣਾ ਦੇ ਮੁੱਦਿਆਂ ਨੂੰ ਛੱਡ ਕੇ ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਕਿਉਂ ਕਰਦੇ ਪਿਆ? ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਇੱਕੋ ਪੁੱਛ ਰਹੇ ਹਾਂ, ਸਵਾਲ ਇਹ ਪੁੱਛ ਰਹੇ ਹਾਂ, ਮਨੋਹਰ ਸੁਖਬੀਰ ਵਿੱਚ ਹੋ ਰਹੀ ਬਿਆਨਬਾਜ਼ੀ ਪਿੱਛੇ ਭਵਿੱਖ ਦੀ ਸਿਆਸਤ ਦਾ ਕਿਹੜਾ ਏਜੰਡਾ? ਇਸੇ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ ਅਤੇ ਪੈਨਲ ਸਾਡਾ ਮੌਜੂਦ ਹੈਗਾ, ਪਰ ਉਸ ਤੋਂ ਪਹਿਲਾਂ ਮਨੋਹਰਾ ਖੱਟਰ ਹੋਰਾਂ ਨੇ ਪੰਜਾਬ ਬਾਰੇ ਹੋਰ ਟਿੱਪਣੀਆਂ ਵੀ ਕੀਤੀਆਂ ਹੈਗੀਆਂ। ਹਾਲਾਂਕਿ ਹਰਿਆਣਾ ਦੇ ਮੁੱਦੇ ਉਹ ਛੱਡ ਰਹੇ ਆ, ਪੰਜਾਬ ਦੇ ਮੁੱਦੇ ਉਹਨਾਂ ਦੇ ਧਿਆਨ ਵਿੱਚ ਹੈਗੇ ਆ, ਪਤਾ ਨਹੀਂ ਕਿਉਂ, ਇਹ ਸੁਣੋ ਜ਼ਰੂਰ। ਉਹਨਾਂ ਨੇ ਇਹ ਕਿਰਟ ਲਗਾਈ ਹੋਈ ਹੈ ਕਿਆ ਕਿ ਹਰ ਵਾਰ ਘੋਸ਼ਣਾ ਕਰੋ ਕਿਸਾਨ ਕਾ ਕਰਜ਼ ਮਾਫ਼ ਕਰੇਂਗੇ, ਕਿਸਾਨ ਕਾ ਕਰਜ਼ ਮਾਫ਼ ਕਰੇਂਗੇ। ਅਭੀ ਕਿਸਾਨ ਕਾ ਕਰਜ਼ ਮਾਫ਼ ਕਈ ਜਗ੍ਹਾ ਪਰ ਉਹਨਾਂ ਨੇ ਘੋਸ਼ਣਾ ਕੀ ਵੀ ਹੈ, ਉਹ ਉਸਕੇ ਉੱਪਰ ਪੂਰੇ ਨਹੀਂ ਉਤਰ ਸਕੇ ਹੈ। ਪੰਜਾਬ ਦੇਖ ਲੀਜੀਏ, ਉਨਕੇ ਪਾਸ ਤਾਂ ਇੰਪਲਾਈਜ਼ ਕੋ ਕਹੀਂ ਤਨਖਾਹ ਦੇਣ ਕੇ ਲਈ ਪੈਸਾ ਨਹੀਂ ਹੈ, ਕਰਜ਼ ਮਾਫ਼ ਕੀ ਬਾਤ ਤੋਂ ਦੂਰ ਹੈ ਕਿ ਬਾਜਰਾ ਔਰ ਸਰਸੋਂ ਇਸਕਾ ਇੱਕ ਇੱਕ ਦਾਣਾ ਖਰੀਦਾ ਜਾਏਗਾ, ਜਬਕਿ ਕਠਿਨਾਈ ਰਾਜਸਥਾਨ ਮੇਂ ਵੀ ਆਈ, ਕਠਿਨਾਈ ਪੰਜਾਬ ਮੇਂ ਵੀ ਆਈ। ਪੰਜਾਬ ਕੇ ਲੋਕ ਸਰਸੋਂ ਹਮਾਰੀ ਮੰਡੀਓ ਮੇਂ ਲਾਤੇ ਹੈ, ਰਾਜਸਥਾਨ ਕੇ ਲੋਕ ਬਾਜਰਾ ਹਮਾਰੀ ਮੰਡੀਓ ਮੇਂ ਲਾਤੇ ਹੈਂ, ਹਮਕੋ ਥੋੜ੍ਹੀ ਸਖਤੀ ਵੀ ਕਰਨੀ ਪੜੀ, ਉਸਕਾ ਰਜਿਸਟ੍ਰੇਸ਼ਨ ਸ਼ੁਰੂ ਕਰਾਨਾ ਪੜਾ ਕਿ ਹਮ ਹਰਿਆਣਾ ਕੇ ਕਿਸਾਨ ਕਾ ਤੋ ਧਿਆਨ ਰੱਖ ਸਕਤੇ ਹੈ, ਉਸਕਾ ਵੈਲਫੇਅਰ ਹਮਾਰੇ ਜ਼ਿੰਮੇ ਹੈ, ਲੇਕਿਨ ਪਾਸ ਪੜੋਸ ਕੇ ਪ੍ਰਦੇਸ਼ੋਂ ਕਾ ਹਰਿਆਣਾ ਕੀ ਕੋਸਟ ਪਰ ਕੋਈ ਹਮਕੋ ਲਾਭ ਨਹੀਂ ਪਹੁੰਚਾਏਂਗੇ। ਇਸ ਲਈ ਇਸ ਸਮੇਂ ਥੋੜ੍ਹੀ ਕਿਸਾਨੋਂ ਕੋ ਤਕਲੀਫ ਜ਼ਰੂਰ ਹੋਈ, ਆਜ ਕਿਸਾਨ ਪ੍ਰਸੰਨ ਹੈ ਕਿ ਹਮਾਰਾ ਇੱਕ ਇੱਕ ਦਾਣਾ ਬਾਜਰਾ ਔਰ ਸਰਸੋਂ ਔਰ ਉੱਤਰ ਹਰਿਆਣਾ ਮੇਂ ਸੂਰਜਮੁਖੀ ਇਹ ਸਭ ਖਰੀਦਾ ਗਿਆ। ਐਸ ਵਾਈ ਐਲ ਕੀ ਜਹਾਂ ਤੱਕ ਬਾਤ ਕਰੇ, ਇੱਕ ਵਾਤਾਵਰਣ ਬਣਾ ਕਰਕੇ ਸੁਪਰੀਮ ਕੋਰਟ ਮੇਂ ਥੋੜ੍ਹਾ ਬਾਰ ਬਾਰ ਆਗ੍ਰਹਿ ਕਰਕੇ ਔਰ ਹਮਨੇ ਉਸ ਲਾਈਨ ਪਰ ਤੋ ਲਿਆ ਹੈ, ਇੱਕ ਨਿਰਣੈ ਹੋ ਗਿਆ ਕਿ ਇਹ ਪਾਣੀ ਕਾ ਹਿੱਸਾ ਹਰਿਆਣਾ ਕਾ ਹੈ, ਮਿਲੇਗਾ ਹੀ। ਅਬ ਉਸਕਾ ਇੱਕ ਐਗਜੀਕਿਊਸ਼ਨ ਆਰਡਰ, ਅਬ ਕੋਰਟ ਕਾ ਵੀ ਬਾਰ ਬਾਰ ਆਗ੍ਰਹਿ ਇਹ ਕਿ ਸਭ ਕੋ ਮਿਲ ਬੈਠ ਕੇ ਸਹਿਮਤੀ ਸੇ ਕਰਨਾ ਚਾਹੀਏ। ਹਮਾਰੇ ਕੇਂਦਰ ਸਰਕਾਰ ਕੇ ਲੋਕ ਵੀ ਲਗੇ ਹੈ, ਪੰਜਾਬ ਕੇ ਲੋਕੋ ਕੋ ਮੈਨੇ ਆਗ੍ਰਹਿ ਕੀਆ ਹੈ, ਹਮਨੇ ਵੀ ਆਪਣੀ ਬਾਤਚੀਤ ਕੀ ਹੈ ਕਿ ਹਮਾਰਾ ਪਾਣੀ ਕਾ ਜੋ ਸ਼ੇਅਰ ਹੈ ਵੋ ਸੁਨਿਸ਼ਚਿਤ ਕੀਆ ਜਾਏ, ਉਹ ਨੂੰ ਮਿਲੇ। ਸਾਡੇ ਕੋਲੋਂ ਵੀ ਗਲਤੀ ਹੁੰਦੀ ਹੁੰਦੀ ਬਚ ਗਈ, ਕੀ ਬੱਚੀ, ਅਸੀਂ ਕਿਹਾ ਵੀ ਸਾਫ਼ ਸੁਥਰੇ ਬੰਦੇ ਆਉਣੇ ਚਾਹੀਦੇ ਆ। ਇੱਕ ਬੰਦਾ ਸਾਡੇ ਨਾਲ ਲੱਗਿਆ ਸੀਗਾ, ਅਸੀਂ ਸੋਚਿਆ ਬੜਾ ਚੰਗਾ ਹੋਣਾ, ਸਾਫ਼ ਸੁਥਰਾ ਹੋਣਾ ਹੈ, ਥੋੜ੍ਹਾ ਅੱਗੇ ਵਧਾਓ। ਲੇਕਿਨ ਕੁਛ ਮਹੀਨੇ ਪਹਿਲੇ ਪਤਾ ਲੱਗਾ ਉਹ ਕਾਹਦਾ ਸਾਫ਼ ਸੁਥਰਾ, ਉਹ ਤੇ ਖਾਨਦਾਨ, ਉਹਦਾ ਪਿੰਡ, ਉਹਦੇ ਸਭ ਕੁਛ ਨਸ਼ੇ ਦੇ ਚੱਕਰਾਂ 'ਚ ਫਸਿਆ ਬੈਠਾ ਹੈ, ਨਸ਼ੇ ਦੇ ਚੱਕਰਾਂ 'ਚ ਫਸਿਆ ਬੈਠਾ। 4 ਦਿਨ ਪਹਿਲਾਂ ਪਤਾ ਲੱਗ ਗਿਆ ਉਹਦੇ ਪਿੰਡ ਦੇ 'ਚ ਕੀ ਹੋ ਰਿਹਾ ਹੈ, ਪੂਰਾ ਇਲਾਕਾ ਡੱਬ ਵਾਲੀ, ਕਾਲਾਂ ਵਾਲੀ, ਅੱਗੇ ਰਤੀਆ ਤੇ ਤੁਹਾਡਾ ਫਿਰ ਟੋਹਾਣਾ ਤੋਂ ਲੈ ਕੇ ਔਰ ਅੰਬਾਲੇ ਤੱਕ ਜਿਹੜਾ ਬਾਰਡਰ ਦਾ ਇਲਾਕਾ, ਇਹ ਨਸ਼ਿਆਂ ਦੇ ਵਿੱਚ ਸਾਡਾ ਨੌਜਵਾਨ ਖਰਾਬ ਹੁੰਦਾ ਜਾ ਰਿਹਾ। ਮੈਂ ਪਹਿਲ ਕੀਤੀ, 8 ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਬੁਲਾਇਆ, ਉਹਨਾਂ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਭਾਈ ਇਹ ਸੰਭਾਲ ਲਓ, ਸਾਡਾ ਜਿਹੜਾ ਉੱਤਰ ਦੇ ਜਿਹੜਾ ਉੱਤਰ ਭਾਰਤ ਹੈ ਨਾ, ਇਹਦੇ 7-8 ਪ੍ਰਦੇਸ਼ ਹੌਲੇ ਹੌਲੇ, ਪਹਿਲਾਂ ਤੇ ਪਾਕਿਸਤਾਨ 'ਚੋਂ ਪੰਜਾਬ 'ਚ ਆਇਆ ਨਸ਼ਾ, ਹੁਣ ਪੰਜਾਬ 'ਚੋਂ ਅੱਗੇ ਟਰੈਵਲ ਕਰਨ ਲੱਗ ਗਿਆ, ਕੋਈ ਜੰਮੂ ਕਸ਼ਮੀਰ ਤੋਂ ਆਉਂਦਾ ਸੀ, ਅਸੀਂ ਇਹਨੂੰ ਰੋਕ ਲਓ, ਸਾਰੇ ਮਿਲ ਕੇ ਰੋਕੀਏ, ਇਹ ਕੋਈ ਪੋਲੀਟੀਕਲ ਮਾਮਲਾ ਨਹੀਂ ਹੈ, ਕਿਸੇ ਇੱਕ ਸਟੇਟ ਦਾ ਨਹੀਂ ਹੈ। ਤਾਰੀ ਸਾਹਿਬ, ਪੰਜਾਬ 'ਚ ਨਸ਼ਾ ਹੈਗਾ? ਅੱਜ ਪੰਜਾਬ 'ਚ ਨਸ਼ਾ ਬਹੁਤ ਜ਼ਿਆਦਾ ਹੈਗਾ। ਕਿੰਨੀ ਨਾਕਾਮੀ ਹੈ ਪੰਜਾਬ 'ਚ ਨਸ਼ਾ? ਪੰਜਾਬ ਗਵਰਨਮੈਂਟ ਦੀ, ਕਾਂਗਰਸ ਗਵਰਨਮੈਂਟ ਦੀ। ਜਿਹੜਾ ਤੁਹਾਡੇ ਬਾਰੇ ਅਸਿੱਧੇ ਤੌਰ ਤੇ ਸਵਾਲ ਚੁੱਕ ਰਿਹਾ ਕਿ ਤੁਹਾਡਾ ਕੈਂਡੀਡੇਟ ਹੈ ਜਿਹੜਾ ਉਹ ਨਸ਼ੇ ਚੱਕਰਾਂ 'ਚ ਫਸਿਆ, ਸਾਡਾ ਕੈਂਡੀਡੇਟ ਹੈਗਾ ਅੱਜ ਹੈਗਾ, ਉਹ ਸਾਡੇ ਕੋਲ ਆਉਣ ਤੋਂ ਬਾਅਦ ਨਸ਼ਈ ਵੀ ਬਣ ਗਿਆ, ਮਾੜਾ ਵੀ ਬਣ ਗਿਆ। ਉਸ ਤੋਂ ਪਹਿਲਾਂ ਉਹ ਬੀਜੇਪੀ 'ਚ ਸੀ,
ਦੇਖੋ ਜਿਸ ਦਿਨ ਤੋਂ ਉਹਨੇ ਕਾਗਜ਼ ਭਰੇ ਹੈਗੇ ਉਦਣ ਤੋਂ ਅਕਾਲੀ ਦਲ ਦਾ ਬਣਿਆ ਹੈਗਾ, ਉਦਣ ਤੋਂ ਪਹਿਲਾਂ ਉਹ ਪਾਕ ਔਰ ਪਵਿੱਤਰ ਸੀ, ਉਸ ਤੋਂ ਪਹਿਲਾਂ ਉਹਦੇ 'ਤੇ ਕੋਈ ਨਸ਼ੇ ਦਾ ਇਲਜ਼ਾਮ ਨਹੀਂ ਸੀ। ਔਰ ਦੂਜੀ ਗੱਲ, ਇਲਜ਼ਾਮਬਾਜ਼ੀ ਜਿਹੜੀ ਹੈਗੀ ਆ ਉਹ ਤਾਂ ਸੁਖਪਾਲ ਸਿੰਘ ਖਹਿਰਾ 'ਤੇ ਵੀ ਲੱਗੀ ਵੀ ਹੈਗੀ ਆ, ਹੋਰ ਵੀ ਬਹੁਤ ਸਾਰੇ ਲੀਡਰਾਂ 'ਤੇ ਲੱਗੀ ਵੀ ਹੈਗੀ ਆ। ਨਹੀਂ ਨਹੀਂ, ਕਮਾਉਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਜੀ। ਦੇਖੋ ਜਿਸ ਦਿਨ ਇਲੈਕਸ਼ਨ ਦੇ ਪੇਪਰ ਭਰੇ ਹੈਗੇ ਆ ਉਦਣ ਤੱਕ ਉਹ ਬੀਜੇਪੀ ਦਾ ਜਿਹੜਾ ਬੀਜੇਪੀ 'ਚ ਰਹਿੰਦਾ ਉਹ ਉਹਨੂੰ ਕਲੀਨ ਚਿੱਟ ਮਿਲ ਜਾਂਦੀ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਮੈਂ ਕਹਿਣਾ ਕੁਛ ਨਹੀਂ ਚਾਹੁੰਦਾ, ਪਰ ਇਹ ਜਿਹੜਾ ਹੈਗਾ ਤੁਸੀਂ ਗੋਲ ਮੋਲ ਜਾਂ ਕੋਈ ਜਵਾਬ ਦਿੰਦੇ ਪਏ ਹੋ। ਖੱਟੜ ਸਾਹਿਬ ਦਾ ਇਹ ਜਿਹੜਾ ਬਿਆਨ ਹੈ ਨਾ, ਇਹ ਉਹਨਾਂ ਦੀ ਜਿਹੜੀ ਅੰਦਰੂਨੀ ਗੱਲਬਾਤ ਹੈਗੀ ਆ ਉਹ ਝਲਕ ਰਹੀ ਹੈਗੀ ਆ, ਉਹ ਚੁੰਝਲਾਏ ਪਏ ਹੈਗੇ ਆ, ਇਸ ਕਰਕੇ ਉਹ ਬੰਦੇ 'ਤੇ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕਰਦੇ ਆ। ਕਿਤੇ ਨਾ ਕਿਤੇ ਇਹਦਾ ਮਤਲਬ ਬੰਦਾ ਇਸ ਪੋਜੀਸ਼ਨ ਦੇ ਵਿੱਚ ਖੜਾ ਹੈ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਖਤਰਾ ਹੈਗਾ। ਤੁਸੀਂ ਜਦੋਂ ਪਹਿਲਾਂ ਤੁਹਾਡੇ ਵਿੱਚ ਸੀਗਾ ਉਹ ਕੈਂਡੀਡੇਟ ਤੇ ਜਦੋਂ ਅਕਾਲੀ ਦਲ ਵਿੱਚ ਸ਼ਾਮਲ ਹੋ ਗਿਆ ਉਸ ਤੋਂ ਬਾਅਦ ਹੀ ਖਰਾਬ ਹੋ ਗਿਆ? ਨਹੀਂ, ਇਲਜ਼ਾਮ ਤੁਹਾਡੇ ਤੇ ਲਾਇਆ ਗਿਆ ਕੇਪੀ ਜੀ, ਇਲਜ਼ਾਮ ਲਾਉਣਾ ਚਲੋ ਕੋਈ, ਮੈਂ ਹੁਣ ਚਾਰ ਬਾਈਟ ਸੁਣ ਰਿਹਾ ਸੀ ਮਾਨਣੀ ਮਨੋਹਰ ਲਾਲ ਜੀ, ਮੈਨੂੰ ਇਸ ਸਵਾਲ ਦਾ ਜਵਾਬ ਦੱਸੋ ਸਪੈਸੀਫਿਕ ਜਿਹੜਾ ਮੈਂ ਤੁਹਾਨੂੰ ਮੈਂ ਉਹ ਇਸ ਮੈਂ ਕਹਿਣਾ ਇਹ ਚਾਹੁੰਦਾ ਕਿ ਜਿਹੜਾ ਰੀਅਲਟੀ ਜੋ ਇਲੈਕਸ਼ਨ ਦੇ ਟਾਈਮ ਹੀ ਸਕਰੂਟਨੀ ਹੁੰਦੀ ਆ ਉਸ ਆਦਮੀ ਦੀ, ਔਰ ਜਿਹੜਾ ਟਿਕਟ ਇਹਨਾਂ ਨੇ ਦਿੱਤੀ, ਕਿਸੇ ਨੇ ਟਿਕਟ ਦਿੱਤੀ ਪੰਜਾਬ 'ਚ, ਪੰਜਾਬ ਤੁਸੀਂ ਉਹ ਮੈਨੂੰ ਪਤਾ ਗੋਲਮੋਲ ਜਵਾਬ ਦੇ, ਨਾ ਨਾ ਗੋਲਮੋਲ, ਪੰਜਾਬ 'ਚ ਨਸ਼ਾ ਕਦੋਂ ਦਾ, ਜੇ ਪੰਜਾਬ 'ਚ ਨਸ਼ੇ ਦੀ ਲਾਹਨਤ ਹੈਗੀ ਹੈ ਕਦੋਂ ਦੀ ਹੈ? ਨਾ ਪਰ ਸਾਡੇ ਤਾਂ ਅਸੀਂ ਸਾਡੇ ਮਾਨਣੀ ਮੁੱਖ ਮੰਤਰੀ ਜੀ ਤਾਂ ਆਪਣੇ ਬਾਰਡਰ ਦੀ ਗੱਲ ਕੀਤੀ ਨਾ, ਸਾਰੇ ਸਾਹਿਬ ਉਹ ਕਹਿੰਦੇ ਕਿ ਪੰਜਾਬ 'ਚੋਂ ਆ ਰਿਹਾ ਹੈ, ਨਾਲ ਉਹਨਾਂ ਜ਼ਿਕਰ ਕੀਤਾ ਪਾਕਿਸਤਾਨ 'ਚ ਜਿਹੜਾ ਨਸ਼ਾ ਹੁੰਦਾ, ਉਸ ਵਿੱਚ ਕੋਈ ਦੋ ਡਾਊਟ ਨਹੀਂ ਹੈ। ਕਦੋਂ ਦੀ ਸਮੱਸਿਆ ਹੈਗੀ ਹੈ ਪੰਜਾਬ ਵਿੱਚ ਸਨਵਾਰੇ ਸਾਹਿਬ? ਬਹੁਤ ਲੰਬੇ ਟਾਈਮ ਤੋਂ ਬਹੁਤ ਲੰਬੇ ਟਾਈਮ ਦਾਸਾ ਸਰਕਾਰ ਰਹੀ ਹੈ, ਕਾਲੀ ਭਾਜਪਾ ਗੱਠ ਜੋੜਦੀ, ਬਹੁਤ ਟਾਈਮ ਤੋਂ ਕਾਲੀ ਭਾਜਪਾ ਗੱਠ ਜੋੜਦੀ ਦਾਸਾ ਸਰਕਾਰ ਰਹੀ ਹੈ ਸਨਵਾਰੇ ਸਾਹਿਬ, ਇਹਦੇ ਮਤਲਬ ਤੁਹਾਡੀ ਵੀ ਨਾਕਾਮੀ ਖੱਟਰ ਸਾਹਿਬ ਨੇ ਗਨਾਤੀ ਹੈ? ਨਾ ਨਾ ਨਾ, ਬੜੇ ਹੁਣ ਤੇ ਸਾਡੀ ਨਹੀਂ ਸਨਵਾਰੇ ਸਾਹਿਬ, ਇਹਦਾ ਮਤਲਬ ਤੁਹਾਡੀ ਨਾਕਾਮੀ ਵੀ ਖੱਟਰ ਸਾਹਿਬ ਨੇ ਗਨਾਤੀ ਹੈ? ਨਹੀਂ ਨਹੀਂ, ਬਿਲਕੁਲ ਦੇਖੀਏ, ਸਾਡੀ ਦੋਨਾਂ ਦੀ ਨਾਕਾਮੀ ਗਨਾਈ ਹੈ, ਨਾਕਾਮੀ ਦੇਖੀਏ ਜਿਹੜਾ ਸੱਚਾਈ ਹੈ ਉਹਨੂੰ ਮੰਨਣੀ ਪੜੂਗੀ। ਜੇ ਬੋਰਡ ਲਾ ਕੇ ਉਹਦਾ ਵੀ 10 ਸਾਲ 10 ਸਾਲ ਸਰਕਾਰਾਂ ਨਾਕਾਮ ਰਹੀਆਂ, ਅਕਾਲੀ ਭਾਜਪਾ ਗੱਠਜੋੜ ਵੀ ਨਾਕਾਮ ਰਿਹਾ, ਬਟ ਜਿਸ ਤਰ੍ਹਾਂ ਦਾ ਅਕਾਲੀ ਭਾਜਪਾ ਨੇ ਪੂਰੀ ਕੋਸ਼ਿਸ਼ ਕੀਤੀ ਉਹਦੇ ਤੇ, ਹੁਣ ਜਿਹੜੇ ਪਾਕਿ ਇਹ ਤਾਂ ਉਹ ਸੋਹ ਲੈ ਕੇ ਤਾਰੀ ਸਾਹਿਬ ਇਹ ਸਵਾਲ ਦਾ ਜਵਾਬ ਲਓਗੇ ਖੱਟਰ ਸਾਹਿਬ ਤੋਂ ਕਿ ਨਹੀਂ? ਕਿਹੜਾ ਤੁਹਾਡੇ ਆਪਦੇ ਹੀ ਬੰਦੇ ਉਹਨਾਂ ਨੇ ਸਵਾਲ ਚੁੱਕਤਾ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕਰਦੇ ਆ? ਦੇਖੋ ਪੰਜਾਬ ਤੇ ਨਸ਼ੇ ਦੀ ਦੇਖੋ ਇੱਕ ਬਹੁਤ ਵੱਡੀ ਤ੍ਰਾਸਦੀ ਹੈਗੀ ਹੈ, ਜਿਹੜੀ ਅਸੀਂ ਵੀ ਇਹ ਗੱਲ ਇਹੀ ਕਰਦੇ ਸੀ ਕਿ ਨਸ਼ਾ ਜਿਹੜਾ ਹੈਗਾ ਟਰੈਵਲ ਕਰਕੇ ਅਫਗਾਨਿਸਤਾਨ ਤੋਂ ਵਾਇਆ ਪਾਕਿਸਤਾਨ ਬਾਇਆ ਪੰਜਾਬ ਬਾਇਆ ਨੇਪਾਲ ਜਿਹੜਾ ਹੈਗਾ ਨਿਕਲਦਾ ਹੈ, ਹੁਣ ਤੁਸੀਂ ਕਹਿੰਦੇ ਪੰਜਾਬ ਗਵਰਨਮੈਂਟ ਦੀ ਨਾਕਾਮੀ ਹੈ? ਉਹ ਤਾਂ ਨਹੀਂ ਨਹੀਂ ਉਹ ਹੈ, ਦੇਖੋ ਮੈਂ ਜਵਾਬ ਦਿੰਦਾ ਜੀ, ਸਾਡੇ ਟਾਈਮ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਖੇਪਾਂ ਪੜੀਆਂ ਗਈਆਂ ਜਿਵੇਂ ਭੋਲਾ ਡਰੱਗ ਮਾਮਲਾ ਸੀ, ਇਹ ਵੱਡੀਆਂ ਖੇਪਾਂ ਸੀ ਜਿਹੜੇ ਸਪਲਾਇਰ ਸੀ, ਅੱਜ ਜਿਹੜਾ ਹੈਗਾ ਘਰ ਘਰ ਨਸ਼ਾ ਇਹਨਾਂ ਕਰਕੇ ਫੈਲ ਗਿਆ, ਔਰ ਅਸੀਂ ਵੀ ਗਵਰਨਮੈਂਟ ਕਰਕੇ ਇਹਨੂੰ ਪਹਿਲਾਂ ਕੇਂਦਰ, ਇੱਕ ਮਿੰਟ ਧਾਰੀ ਸਾਹਿਬ ਮੈਨੂੰ ਸਵਾਲ ਦਾ ਸਪੈਸੀਫਿਕ ਜਵਾਬ ਦਿਆ ਕਰੋ, ਇਸ ਤੋਂ ਪਹਿਲਾਂ ਕੇਂਦਰ ਸਰਕਾਰ ਦੀ ਨਾਕਾਮੀ ਸੀ ਜੇ ਬਾਰਡਰ ਪਾਰ ਤੋਂ ਨਸ਼ਾ ਆ ਰਿਹਾ ਸੀ? ਨਹੀਂ ਨਹੀਂ, ਦੇਖੋ ਕੇਂਦਰ ਸਰਕਾਰ ਦੀ ਨਾਕਾਮੀ ਨਹੀਂ, ਚਾਰੇ ਪਾਸੇ ਤੁਸੀਂ ਘੁੰਮ ਰਹੇ ਹੋ, ਮੇਰੀ ਗੱਲ ਤਾਂ ਸੁਣੋ। ਦੇਖੋ ਕੇਂਦਰ ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਹੈ, ਅੱਜ ਡਰੋਨਾ ਵਾਲਾ ਮਸਲਾ ਵਧੀ ਰਾਜਾ, ਕੀ ਕਹੋਗੇ ਇਸ ਸਵਾਲ ਦਾ ਜਵਾਬ? ਦੇਖੋ ਜੀ, ਮੈਂ ਤੁਹਾਨੂੰ ਨਾ 2019 'ਚ ਆਇਆ ਸੀ, ਮੈਂ ਤੁਹਾਨੂੰ 2 ਸਾਲ ਪਿੱਛੇ 2017 'ਚ ਲੈ ਕੇ ਜਾਣਾ ਚਾਹੂੰਗਾ, ਜਦੋਂ ਪੰਜਾਬ 'ਚ ਚੋਣਾਂ ਹੋਈਆਂ ਸੀ। ਪੰਜਾਬ 'ਚ ਜਦੋਂ ਚੋਣਾਂ ਹੋਈਆਂ ਸੀ ਉਦੋਂ ਸਭ ਤੋਂ ਵੱਡਾ ਜਿਹੜਾ ਮੁੱਦਾ ਸੀਗਾ ਪੰਜਾਬ ਦੇ ਵਿੱਚ, ਜਿਹੜਾ ਕਾਂਗਰਸ ਪਾਰਟੀ ਜਦੋਂ ਅਪੋਜੀਸ਼ਨ 'ਚ ਸੀਗੀ ਜਿਹੜਾ ਚੱਕ ਕੇ ਲੈ ਕੇ ਆਈ ਸੀ, ਜਿਹਦੇ ਨਾਲ ਮੋਸਟ ਆਫ ਦਾ ਯੂਥ ਜਿਹੜਾ ਪੰਜਾਬ ਦਾ ਸੀਗਾ ਉਹ ਨਾਲ ਜੁੜਿਆ ਸੀ, ਉਹ ਨਸ਼ਿਆਂ ਦਾ ਮੁੱਦਾ। ਅੱਜ ਇਹ ਗੱਲ ਕਰਦੇ ਹਾਂ ਕਿ ਘਰ ਘਰ ਨਸ਼ਾ, ਅੱਜ 90% ਤੱਕ ਜਿਹੜਾ ਨਸ਼ਾ ਹੈ ਉਹ ਪੰਜਾਬ 'ਚ ਕੰਟਰੋਲ ਹੋ ਚੁੱਕਿਆ। ਮੈਂ ਤੁਹਾਨੂੰ ਦੱਸਦਾ, ਮੈਂ ਹਾਂ ਬਿਲਕੁਲ ਝੂਠ ਗੱਲ, ਬਿਲਕੁਲ ਝੂਠ ਗੱਲ, ਖੱਟਰ ਸਾਹਿਬ ਨੇ ਜਿਹੜੀ ਉਸ ਤੋਂ ਬਾਅਦ ਯੋਧਾ ਬਾਰੇ ਬਿਨਾਂ ਨਾਮ ਲਿੱਤੇ ਗੱਲ ਕੀਤੀ ਉਹਦਾ ਜਵਾਬ ਦੇ ਦਿਓ। ਮੇਰੀ ਗੱਲ ਕਰਨਾ, ਉਸ ਤੋਂ ਬਾਅਦ ਜਿਹੜੀ ਖੱਟਰ ਸਾਹਿਬ ਨੇ ਆਪ ਹੀ ਮੰਨ ਲਿਆ ਕਿ ਹਰਿਆਣਾ ਦੇ ਜਿਹੜੇ ਜ਼ਿਲ੍ਹੇ ਆ ਜਿਵੇਂ ਫਤਿਹਾਬਾਦ ਹੈ, ਜਿਵੇਂ ਟੋਹਾਣਾ, ਜਿਹੜਾ ਰਤੀਆ, ਉੱਥੇ ਨਸ਼ਾ ਵੱਧ ਰਿਹਾ, ਇਹ ਕਿਹਦੀ ਨਾਕਾਮੀ ਹੈ? ਖੱਟਰ ਸਾਹਿਬ ਪਬਲਿਕਲੀ ਆ ਕੇ ਕਹਿ ਰਹੇ ਕਿ ਸਾਡੇ ਰਾਜ 'ਚ ਨਸ਼ਾ ਹੋ ਗਿਆ। ਜਦੋਂ ਦੀ ਸਰਕਾਰ ਆਈ ਹੈ, ਡੱਬ ਵਾਲੀ, ਅੰਬਾਲਾ, ਇਹ ਸਾਰਾ ਜ਼ਿਕਰ ਕੀਤਾ, ਉਹਨਾਂ ਨੇ, ਮੈਂ ਉਹੀ ਕਹਿ ਰਿਹਾ, ਜਦੋਂ ਅਸੀਂ ਕਹਿੰਦੇ ਹਾਂ ਤਾਂ ਖੱਟਰ ਸਾਹਿਬ ਕਹਿੰਦੇ ਕਿ ਨਹੀਂ ਨਹੀਂ ਇਹ ਝੂਠ ਗੱਲ ਕਰ ਰਿਹਾ। ਅੱਜ ਖੱਟਰ ਸਾਹਿਬ ਪਬਲਿਕਲੀ ਮੀਡੀਆ ਦੇ ਸਾਹਮਣੇ ਆ ਕੇ ਕਹਿ ਰਿਹਾ ਕਿ ਮੇਰੇ ਰਾਜ 'ਚ ਨਸ਼ਾ ਵਧਿਆ, ਇਸ ਤੋਂ ਵੱਡਾ ਹੋਰ ਕੀ ਸਬੂਤ ਆ ਹਰਿਆਣਾ ਦੇ ਲੋਕਾਂ ਲਈ? ਦੇਖੋ ਜਿਹੜੇ ਨਾ ਤੁਸੀਂ ਕਿੰਨੀਆਂ ਹੀ ਡਿਬੇਟਾਂ ਇਸ ਦੇ ਉੱਤੇ ਨਸ਼ੇ ਦੇ ਉੱਤੇ ਕੰਡਕਟ ਕਰ ਲਈਆਂ, ਅਕਾਲੀ ਦਲ ਦੇ ਬੁਲਾਰੇ ਹਮੇਸ਼ਾ ਆ ਕੇ ਇਹੀ ਕਹਿੰਦੇ ਰਹੇ ਆ ਕਿ ਕੈਪਟਨ ਸਾਹਿਬ ਨੇ ਗੁਟਕੇ ਸਾਹਿਬ ਨੂੰ ਹੱਥ 'ਚ ਫੜ ਕੇ ਝੂਠੀ ਸਹੁੰ ਚੁੱਕੀ ਸੀ ਕਿ ਮੈਂ ਨਸ਼ੇ ਦਾ ਲੱਕ ਤੋੜ ਦੂੰਗਾ। ਇਹਦਾ ਮਤਲਬ ਇਨਡਾਇਰੈਕਟਲੀ ਮੰਨ ਰਹੇ ਆ ਨਾ, ਨਸ਼ਾ ਫੈਲਿਆ ਤਾਂ ਉਹਨਾਂ 10 ਸਾਲਾਂ 'ਚ ਹੀ ਹੈ ਜਦੋਂ ਇਹਨਾਂ ਦਾ ਸਰਕਾਰ ਹੈਗੀ ਸੀ। ਔਰ ਇਸੇ ਤਰ੍ਹਾਂ ਜਿਹੜਾ ਹੈਗਾ ਖੱਟੜ ਸਾਹਿਬ, ਮੈਂ ਬੁੱਧੀ
ਜਦੋਂ ਜਿਹੜਾ ਰਿਸਪੋਂਸੀਬਿਲਟੀ ਉੱਥੋਂ ਦੇ ਮਿਨਿਸਟਰ ਦੀ ਮੁੱਖ ਮੰਤਰੀ ਦੀ ਹੈਗੀ ਜਿਹਦੀ ਸਰਕਾਰ ਹੈਗੀ ਹੈ ਉਹ ਖੁਦ ਬਣ ਰਿਹਾ ਜੀ ਉੱਥੇ ਨਸ਼ਾ ਜਿਹੜਾ ਉਹ ਫੈਲ ਰਿਹਾ ਕਹਿਣ ਦਾ ਮਤਲਬ ਹੈਗਾ ਚਾਹੇ ਕਾਂਗਰਸ ਦੀ ਸਰਕਾਰ ਸੀ ਪੰਜਾਬ ਹੈਗੀ ਹੈ ਪੰਜਾਬ ਦੇ ਵਿੱਚ ਜਾਂ ਪਹਿਲੀ ਅਕਾਲੀ ਦਲ ਅਤੇ ਬੀਜੇਪੀ ਦੀ ਸਰਕਾਰ ਸੀ ਇਹਨਾਂ ਲੋਕਾਂ ਨੇ ਨਸ਼ੇ ਦਾ ਜਿਹੜਾ ਹੜ ਲਿਆ ਤਾ ਪੰਜਾਬ ਦੇ ਵਿੱਚ ਅਤੇ ਇਸ ਏਰੀਆ ਦੇ ਵਿੱਚ ਔਰ ਜਵਾਨੀ ਬਿਲਕੁਲ ਬਰਬਾਦ ਕਰਕੇ ਰੱਖ ਠੀਕ ਹੈ ਰਸਮਜੀਤ ਸਿੰਘ ਖੱਟਰ ਸਾਹਿਬ ਦੇ ਬਿਆਨ ਕਦੇ ਸੂਟ ਕਰਦੇ ਪਏ ਸਾਨੂੰ ਸਾਡੀ ਪੋਲੀਟੀਕਲ ਪਾਰਟੀ ਨੂੰ ਕਦੇ ਨਹੀਂ ਸੂਟ ਕਰਦੇ ਪਏ ਇਹਦਾ ਮਤਲਬ ਕੀ ਹੈ ਦੇਖੋ ਖੱਟਰ ਸਾਹਿਬ ਜਾਂ ਮੋਦੀ ਜੀ ਤੁਸੀਂ ਉਹਨਾਂ ਦੀ ਕੰਪੇਨ ਦੇ ਤਰੀਕੇ ਦੇਖੋ ਅੱਜ ਉਹਨਾਂ ਦੇ ਬਿਆਨ ਆਏ ਆ ਧਾਰਾ 370 ਕੋਈ ਆਪਣੇ ਪ੍ਰੋਗਰਾਮ ਮੈਨੀਫੈਸਟੋ 'ਚ ਪਾ ਕੇ ਦੱਸੇ ਕਿ ਅਸੀਂ ਦੁਬਾਰਾ ਲਾਗੂ ਕਰਾਂਗੇ ਤੁਸੀਂ ਪਾਕਿਸਤਾਨ ਦੀਆਂ ਚੋਣਾਂ ਲੜ ਰਹੇ ਹਰਿਆਣੇ ਦੀ ਚੋਣਾਂ ਹਰਿਆਣੇ ਦੀਆਂ ਤੁਸੀਂ ਅਚੀਵਮੈਂਟਸ ਦੱਸੋ ਲੋਕਾਂ ਨੂੰ ਅਸੀਂ ਕੀ ਕੁਛ ਕਰਕੇ ਦੱਸਿਆ ਜਦੋਂ ਉੱਥੇ ਕੁਝ ਦੱਸਣ ਨਹੀਂ ਹੈ ਤੁਸੀਂ ਪੰਜਾਬ ਦੀ SYL ਦਾ ਮੁੱਦਾ ਲਿਆਓ ਤੁਸੀਂ ਇੱਥੇ ਦੀ ਬਾਜਰੇ ਦਾ ਮੁੱਦਾ ਲਿਆਓ ਇੱਥੇ ਦੇ ਕਾਟਨ ਦਾ ਮੁੱਦਾ ਲਿਆਓ ਉੱਥੋਂ ਦੇ ਸਾਰਾ ਮਤਲਬ ਰਾਜਸਥਾਨ ਦਾ ਵੀ ਮੁੱਦਾ ਵਿੱਚ ਲਿਆਓ ਕਿ ਅਸੀਂ ਬਹੁਤ ਚੰਗਾ ਕਰ ਰਹੇ ਹਾਂ ਬਾਹਰ ਵਾਲੇ ਸਾਨੂੰ ਤੰਗ ਕਰ ਰਹੇ ਆ ਬਈ ਤੁਸੀਂ ਆਪਣਾ ਕੰਮ ਦੀ ਗਿਣਤੀ ਕਰਾਓ ਵੀ ਕੀ ਤੁਸੀਂ ਵਾਅਦੇ ਕੀਤੇ ਸੀ ਅਤੇ ਕਿੰਨੇ ਪੂਰੇ ਕੀਤੇ ਅਤੇ ਉੱਥੇ ਵੋਟ ਮੰਗਣ ਜਾਓ ਤੁਸੀਂ ਗੁਆਂਢੀਆਂ ਦੇ ਕੋਲੋਂ ਸਾਨੂੰ ਹਮਲਾ ਹੋ ਰਿਹਾ ਜਾਂ ਸਾਡੇ ਕੋਲ ਪੰਜਾਬ ਦੇ ਨਸ਼ਿਆਂ ਦਾ ਹਮਲਾ ਹੋ ਗਿਆ ਤੁਸੀਂ ਉੱਥੇ ਬੈਠੇ ਕੀ ਹੈ ਉੱਥੇ ਕੀ ਕਰ ਰਹੇ ਆ ਤੁਹਾਡਾ ਐਡਮਿਨਿਸਟ੍ਰੇਸ਼ਨ ਕੀ ਹੈ ਇਸ ਕਰਕੇ ਜਦੋਂ ਆਪਣਾ ਘਰ ਖਾਲੀ ਹੋਵੇ ਆਪਣੇ ਕੋਲ ਦਿਖਾਲਣ ਲਈ ਕੁਛ ਨਹੀਂ ਹੋਵੇ ਤੁਸੀਂ ਇਹੋ ਜਿਹੇ ਮੁੱਦੇ ਉਭਾਰਦੇ ਜਿਹੜੇ ਅਮੋਟਿਵ ਹੋਵੇ ਅਤੇ ਲੋਕਾਂ ਦਾ ਧਿਆਨ ਉਲਝਾ ਕੇ 5 ਦਿਨ ਕੱਢਣੇ ਆ ਬਸ 5 ਦਿਨਾਂ ਬਾਅਦ ਵੋਟਾਂ ਪੈਣੀਆਂ ਮਗਰੋਂ ਤੂੰ ਕੌਣ ਅਤੇ ਮੈਂ ਕੌਣ ਠੀਕ ਹੈ ਮੈਂ ਆ ਰਿਹਾ ਤਾਰੇ ਸਾਹਿਬ ਸੁਨਾਰੇ ਸਾਹਿਬ ਆ ਰਿਹਾ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਕਿ ਅਕਾਲੀ ਭਾਜਪਾ ਡਰਾਮੇਬਾਜ਼ ਨੇ ਸਵਾਲ ਪੁੱਛਣ ਲੱਗਿਆ ਹੁਣ ਸਾਨੂੰ ਵੀ ਸੋਚਣਾ ਪੈਂਦਾ ਹੈਗਾ ਕਿ ਕਿਹੋ ਜਿਹੇ ਸਵਾਲ ਪੁੱਛੇ ਜਾਣ ਕਿਉਂਕਿ ਸਭ ਕੁਝ ਤਾਂ ਆ ਕੇ ਧਾਰਾ 370 'ਤੇ ਖਤਮ ਹੋ ਜਾਂਦਾ ਨਾ ਬੇਰੁਜ਼ਗਾਰੀ ਦਾ ਮੁੱਦਾ ਵੱਜਦਾ ਹੈਗਾ ਨਾ ਮਹਿੰਗਾਈ ਦਾ ਮੁੱਦਾ ਵੱਜਦਾ ਹੈਗਾ ਨਾ ਟਰਾਂਸਪੋਰਟ ਦਾ ਮੁੱਦਾ ਵੱਜਦਾ ਹੈਗਾ ਨਾ ਔਰਤਾਂ ਦੀ ਸੁਰੱਖਿਆ ਦਾ ਮੁੱਦਾ ਵੱਜਦਾ ਹੈਗਾ ਨਾ ਨਵਜੰਮੀਆਂ ਬੱਚੀਆਂ ਦਾ ਮੁੱਦਾ ਵੱਜਦਾ ਹੈਗਾ ਅਸੀਂ ਜਾਈਏ ਤਾਂ ਜਾਈਏ ਕਿੱਥੇ ਕਿਹੜਾ ਸਵਾਲ ਕਰੀਏ ਮੁੱਦਾ ਵਿਹੋਣੀ ਸਿਆਸਤ ਹੋ ਕੀ ਹੈ ਇਸੇ ਕਰਕੇ ਸਵਾਲ ਪੁੱਛ ਰਹੇ ਕਿ ਅਕਾਲੀ ਭਾਜਪਾ ਡਰਾਮੇ ਬਾਜ ਨੇ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਸਵਾਲ ਇੱਕੋ ਪੁੱਛ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਮਨੋਹਰ ਸੁਖਬੀਰ ਵਿੱਚ ਹੋ ਰਹੀ ਬਿਆਨਬਾਜ਼ੀ ਪਿੱਛੇ ਭਵਿੱਖ ਦੀ ਸਿਆਸਤ ਦਾ ਕਿਹੜਾ ਏਜੰਡਾ ਇਹ ਸਵਾਲ ਦਾ ਜਵਾਬ ਦੇ ਦਿਓ ਪ੍ਰਸਮਨਜੀਤ ਸਿੰਘ ਕਿਹੜਾ ਏਜੰਡਾ ਇਹਨਾਂ ਦਾ ਬਿਆਨਬਾਜ਼ੀ ਤਾਂ ਹੋ ਰਹੀ ਹੈ ਦੋਨੋਂ ਪਿੱਛੇ ਨਹੀਂ ਏਜੰਡਾ ਤਾਂ ਕੇਪੀ ਸਿੰਘ ਜੀ ਸੱਤਾ ਹੈਗਾ ਵੀ ਕਿਸੇ ਤਰੀਕੇ ਨਾਲ ਹੁਣ ਉੱਥੇ ਮੈਂ ਤਾਂ ਜਿਸ ਤਰ੍ਹਾਂ ਪਹਿਲਾਂ ਕਿਹਾ ਸੀਗਾ ਕਿ ਉੱਥੇ ਆਉਣਾ ਚਾਹੁੰਦੇ ਸੀਗੇ ਕਿ 2 ਸੀਟਾਂ ਹੀ ਸਾਨੂੰ ਮਿਲ ਜਾਣ ਅਤੇ ਸ਼ਾਇਦ ਦੋਵਾਂ 'ਚੋਂ ਜੇ ਇੱਕ ਵੀ ਹੈ ਤਾਂ ਸਟੇਟਸ ਕੋ ਰਹਿ ਜੂਗਾ ਉਹ ਇਹਨਾਂ ਨੂੰ ਮਹਿੰਗਾ ਪਿਆ ਉੱਥੇ ਨਹੀਂ ਹੋ ਸਕਦਾ ਉੱਥੇ ਇਸ ਕਰਕੇ ਇੰਨਾ ਸਖਤ ਬਿਆਨ ਦੇ ਰਹੇ ਆ ਪਰ ਅਦਰਵਾਈਜ਼ ਇੱਥੇ ਪੰਜਾਬ ਦੇ ਵਿੱਚ ਹਾਲਤ ਇਹ ਹੈ ਕਿ ਹਰਸਿਮਰਤ ਕੌਰ ਬਾਦਲ ਕਹਿੰਦੇ ਆ ਕਿ ਅਸੀਂ SGPC ਦੇ ਅੱਗੇ ਲਾ ਕੇ ਇੱਥੇ ਪ੍ਰਧਾਨ ਮੰਤਰੀ ਵੀ 8 ਤਰੀਕ ਨੂੰ ਆਉਣਗੇ ਅਤੇ ਉਦੋਂ ਬਾਅਦ ਅਮਿਤ ਸ਼ਾਹ ਵੀ ਆਊਗਾ ਅਤੇ ਇੱਥੇ ਆਣ ਕੇ ਸੋਲੇ ਐਂਟੀ ਕਾਂਗਰਸ ਕੁਛ ਹੋਰ ਗਾਏ ਜਾਂਦੇ ਆ ਉੱਥੇ ਤੁਸੀਂ BJP ਦੀ ਲੋਕ ਕੀ ਸਮਝਣਗੇ ਲੋਕ ਬੜਾ ਸਾਫ਼ ਇਹਦੇ 'ਚ ਮੈਸੇਜ ਹੈਗਾ ਪਿੱਛੇ ਉਹਦੇ ਪਰਦੇ ਦੇ ਪਿੱਛੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹ ਗੱਲਾਂ ਅਲੱਗ ਹੈਗੀਆਂ ਗੱਲ ਸਵਾਲ ਆ ਕਿ ਤੁਸੀਂ ਕਿਸੇ ਕਿਸਮ ਦੀ ਕਿਸੇ ਵੀ ਪਾਰਟੀ ਕੋਲੋਂ ਇਸ ਵੇਲੇ ਜ਼ਿਆਦਾਤਰ ਇਹ ਰਹਿ ਗਿਆ ਕਿ ਸੱਤਾ 'ਚ ਕਿਵੇਂ ਆਉਣਾ ਬਾਈ ਹੁੱਕ ਔਰ ਕਰੁੱਕ ਇਹੀ ਏਜੰਡਾ ਰਹਿ ਗਿਆ ਕੋਈ ਮੁੱਦਿਆਂ ਦੀ ਕੋਈ ਆਈਡੀਆਲੋਜੀ ਦੀ ਕੋਈ ਵਿਚਾਰ ਦੀ ਕੋਈ ਕਿਸੇ ਕਿਸਮ ਦੀ ਲੋਕ ਨੀਤੀ ਜਿਹਨੂੰ ਕਹਿੰਦੇ ਆ ਕਿ ਲੋਕਾਂ ਦੇ ਹੱਕ 'ਚ ਕਿਵੇਂ ਕੁਛ ਕਰਨਾ ਰਾਜ 'ਚ ਆਉਣ ਤੋਂ ਬਾਅਦ ਉਹੋ ਜਿਹਾ ਕੁਛ ਨਹੀਂ ਹੈ ਔਰ ਉਹ ਵੀ ਇੱਕ ਦੂਜੇ ਦੇ ਚਿੱਕੜਛਾਲੀ ਕਰਕੇ ਤੁਸੀਂ ਕਿਸੇ ਨਾ ਕਿਸੇ ਕਿਸਮ ਦਾ ਸੱਤਾ 'ਚ ਆਉਣਾ ਚਾਹੁੰਦੇ ਬਸ ਮੈਨੂੰ ਤਾਂ ਬਾਅਦ ਕੁਛ ਨਹੀਂ ਇੱਕ ਸਵਾਲ ਨਾ ਆਮ ਲੋਕਾਂ ਦੇ ਵਿੱਚ ਬੜਾ ਤਿਆਰ ਰਿਹਾ ਹੈਗਾ ਕਿ ਤੁਸੀਂ ਇਹੋ ਜਿਹੀ ਪੋਲਿਟਿਕਸ ਕਰਦੇ ਪਏ ਹੋ ਇਹੋ ਜਿਹਾ ਤੁਸੀਂ ਕੋਈ ਸੈਟਿੰਗ ਕੀਤੀ ਹੈਗੀ ਆ ਪੋਲੀਟੀਕਲ ਸੈਟਿੰਗ ਜਾਂ ਰਣਨੀਤੀ ਬਣਾਈ ਹੈਗੀ ਹੈ ਕਿ ਕਾਂਗਰਸ ਨੂੰ ਪਿੱਛੇ ਤੋਂ ਪਿੱਛੇ ਜਿੰਨਾ ਰੱਖਿਆ ਜਾ ਸਕਦਾ ਰੱਖਿਆ ਜਾਵੇ ਜਿਹੜੀਆਂ ਵੋਟ ਬੈਂਕ ਮਾੜਾ ਮੋਟਾ ਸ਼ਿਫਟ ਹੁੰਦਾ NLO ਅਕਾਲੀ ਦਲ ਵਿੱਚ ਸ਼ਿਫਟ ਕਰਾ ਕੇ ਭਾਰਤੀ ਜਨਤਾ ਪਾਰਟੀ ਸਰਕਾਰ ਦੁਬਾਰਾ ਬਣਾਈ ਜਾਵੇ ਇਹੋ ਜਿਹੀ ਰਣਨੀਤੀ ਤੁਸੀਂ ਕੰਮ ਕਰ ਰਹੇ ਹੋ ਇਸ ਰਣਨੀਤੀ ਦੀ ਜਿਹੜੀ ਦਲੀਲ ਦਿੱਤੀ ਜਾ ਰਹੀ ਹੈ ਪੂਰੇ ਸਿਆਸੀ ਹਲਕਿਆਂ ਦੇ ਵਿੱਚ ਤੁਸੀਂ ਉਸ ਨਾਲ ਇਤਫਾਕ ਰੱਖਦੇ ਹੋ ਜਾਂ ਨਹੀਂ ਦੇਖੋ KP ਜੀ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਨੂੰ ਅਸੀਂ ਪਿੱਛੇ ਰੱਖ ਰਹੇ ਨੇ ਦੇਖੋ ਅਸੀਂ ਪੋਲੀਟੀਕਲ ਪਾਰਟੀ ਹੈ ਉਹ ਵੀ ਪੋਲੀਟੀਕਲ ਪਾਰਟੀ ਹੈ ਹੁਣ ਮੈਨੂੰ ਬੜਾ ਦੁੱਖ ਲੱਗਿਆ ਕਿ ਮਨਜੀਤ ਜੀ ਕਹਿ ਰਹੇ ਨੇ ਕਿ ਹੁਣ 2-3 ਦਿਨ ਦੀ ਗੱਲ ਹੈ ਇਹਦੇ ਬਾਅਦ ਜਿਹੜੇ ਨੇ ਵੋਟਰ ਮਨਜੀਤ ਜੀ ਸਾਡੇ ਵੋਟਰ ਬਹੁਤ ਸਮਝਦਾਰ ਨੇ ਇਹ ਨਾ ਸੋਚੋ ਕਿ ਅਸੀਂ ਪੈਨਲ 'ਤੇ ਸਮਝਦਾਰ ਨੇ ਹੁਣ ਗੱਲ ਨਸ਼ੇ ਦੀ ਆਈ ਮੇਰੇ ਕਾਂਗਰਸ ਦੇ ਬੁਲਾਰੇ ਕਹਿੰਦੇ ਕਿ ਹਰਿਆਣਾ ਵਿੱਚ ਨਸ਼ਾ ਪੂਰਾ ਆ ਰਿਹਾ ਆਪਾਂ ਘੁੰਮਣਾ ਘੁੰਮਣਾ ਨਹੀਂ ਉਹ ਜਵਾਬ ਕਿ ਉਹ ਬਾਰਡਰ ਸਟੇਟ ਦੀ ਗੱਲ ਕਰ ਰਹੇ ਨੇ ਉੱਥੇ ਇਹ ਮਨੋਹਰ ਲਾਲ ਮੁੱਖ ਮੰਤਰੀ ਜੀ ਹੈ ਜਿਨ੍ਹਾਂ ਨੇ ਆਰਟ ਸਟੇਟ ਦੀ ਮੀਟਿੰਗ ਨਸ਼ਾ ਰੋਕਣ ਵਾਸਤੇ ਚੰਡੀਗੜ੍ਹ ਵਿੱਚ ਜੋ ਮੀਟਿੰਗ ਕੀਤੀ ਸੀ ਤੁਹਾਡੀ ਸਰਕਾਰ ਵੀ ਦਰਦ ਨਹੀਂ ਹੁੰਦਾ ਜੋ ਪੰਚਕੂਲਾ ਵਿੱਚ ਸੈਂਟਰ ਬਣਾਉਣਾ ਤੁਸੀਂ ਇੱਕ ਬਣਾਤਾ ਜਿਹੜਾ ਮੀਟਿੰਗਾਂ ਕੀਤੀਆਂ ਤੁਸੀਂ
ਬਣਾਤਾ ਸੈਂਟਰ ਸੈਂਟਰ ਬਣੂਗਾ ਬਣੂਗਾ ਚਲੋ ਠੀਕ ਹੈ ਠੀਕ ਹੈ ਇਸ਼ੂ ਕਰੀਏ ਮੈਂ ਮੈਡਮ ਠੀਕ ਹੈ ਤੁਸੀਂ ਉਹਨਾਂ ਜਵਾਬ ਦਿੱਤਾ ਨਾ ਜਵਾਬ ਦਿੱਤਾ ਸੁਨਾਰੇ ਸਾਹਿਬ ਮੇਰਾ ਸਵਾਲ ਇਹ ਹੈਗਾ ਤੁਹਾਡੀ ਲੜਾਈ ਕਿਹਦੇ ਨਾਲ ਹੈਗੀ ਹੈ ਕਾਂਗਰਸ ਨਾਲ ਹਰਿਆਣਾ ਦੇ ਵਿੱਚ ਜੇ ਜੇ ਪੀ ਨਾਲ ਜਾਂ ਅਕਾਲੀ ਦਲ ਅਤੇ ਇਹਨਾਂ ਦੇ ਗੱਠਜੋੜ ਦੇ ਨਾਲ ਕਿਹਦੀ ਲੜਾਈ ਹੈ ਕਿਹਦੇ ਨਾਲ ਲੜਾਈ ਤੁਹਾਡੀ ਦੇਖੋ ਕੇ ਪੀ ਜੀ ਸਾਡੀ ਲੜਾਈ ਕਿਸੇ ਦੇ ਨਾਲ ਕਿਸੇ ਪੋਲੀਟੀਕਲ ਨਹੀਂ ਕੋਈ ਪਿੱਛੇ ਦਾ ਲੱਗਦਾ ਹੋਣਾ ਕੋਈ ਪਿੱਛੇ ਦਾ ਲੱਗਦਾ ਹੋਣਾ ਵੀ ਕਾਂਗਰਸ ਦੂਜੇ ਨੰਬਰ ਤੇ ਆਊਗੀ ਜਾਂ ਐਨ ਐਲ ਓ ਜੇ ਜੇ ਪੀ ਕਿੱਥੇ ਨਜ਼ਦੀਕ ਨਜ਼ਦੀਕ ਕੋਈ ਹੈ ਹੀ ਨਹੀਂ ਕੋਈ ਨਜ਼ਦੀਕ ਸਾਡੀ ਲੜਾਈ ਦੇਸ਼ ਭਗਤੀ ਔਰ ਸੋਨੀਆ ਗਾਂਧੀ ਭਗਤੀ ਦੇ ਵਿੱਚ ਹੈ ਇੱਕ ਪਰਿਵਾਰਵਾਦ ਦੇ ਵਿੱਚ ਹੈ ਸਾਡੇ ਦੰਗੇ ਹੋਣਗੇ ਅੰਦੋਲਨ ਹੋਊਗਾ ਕੰਟਰੋਲ ਵੀ ਹੋਇਆ ਦੇਖੋ ਜੀ ਜਿਹੜੀ ਪਰਿਵਾਰਵਾਦ ਦੀ ਗੱਲ ਕਰਦੇ ਹਾਂ ਮੈਂ ਇਹਨਾਂ ਨੂੰ ਅੱਜ ਆਪਾਂ ਇੱਥੇ ਬੈਠੇ ਹਾਂ 3 ਘੰਟੇ ਪਹਿਲਾਂ ਦੀ ਗੱਲ ਕਰੂੰਗਾ ਮੈਂ ਨਿਊਜ਼ ਚੈੱਕ ਕਰ ਰਿਹਾ ਸੀ BCCI ਦਾ ਸੈਕਟਰੀ ਅਮਿਤ ਸ਼ਾਹ ਦੇ ਮੁੰਡੇ ਨੂੰ ਲਾਇਆ ਗਿਆ ਉਹ ਦੱਸੋ ਪਰਿਵਾਰਵਾਦ ਹੈ ਜਾਂ ਨਹੀਂ ਤੇ ਦੂਜੀ ਗੱਲ ਅੱਜ ਗੱਲ SYL ਦੀ ਹੋ ਰਹੀ ਹੈ ਪਰ ਗੱਲ ਅੱਜ ਹਰਿਆਣਾ ਦੇ ਜਿਹੜੇ ਨੌਜਵਾਨ ਹੈ ਜਿਹੜੀ ਬੇਰੁਜ਼ਗਾਰੀ ਦਰ ਜਿਹੜਾ ਹਰਿਆਣਾ 2014 ਤੋਂ ਪਹਿਲਾਂ ਪ੍ਰਤੀ ਵਿਅਕਤੀ ਆਏ 'ਚ ਨੰਬਰ 1 ਸੀਗਾ ਅੱਜ ਉਹੀ ਹਰਿਆਣਾ ਕ੍ਰਾਈਮ 'ਚ ਅਤੇ ਬੇਰੁਜ਼ਗਾਰੀ 'ਚ ਨੰਬਰ 1 ਹੈ 28.5% ਇਹ ਮੈਂ ਨਹੀਂ ਕਹਿ ਰਿਹਾ ਇਹ ਸਰਕਾਰੀ ਰਿਕਾਰਡ ਹੈ 28.5% ਇਸ ਦਾ ਮੈਕਸੀਮਮ ਜਿਹੜੀ ਰੇਟ ਹੈ ਬੇਰੁਜ਼ਗਾਰੀ ਦੀ ਉਹ ਹਰਿਆਣਾ ਦੇ ਵਿੱਚ ਹੈ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਜਿਵੇਂ ਤੁਸੀਂ ਨਸ਼ਿਆਂ ਦੀ ਗੱਲ ਕਰੀ ਉਸ ਤੋਂ ਇਲਾਵਾ ਕਿਸਾਨਾਂ ਦੀ ਗੱਲ ਕਰ ਲਓ ਚਾਹੇ ਟੀਚਰ ਐਸੋਸੀਏਸ਼ਨ ਦੀ ਗੱਲ ਕਰੋ ਅੱਜ ਕੋਈ ਇਹੋ ਜਿਹੀ ਐਸੋਸੀਏਸ਼ਨ ਦੱਸ ਦਿਓ ਹਰਿਆਣੇ ਦੇ ਵਿੱਚ ਜਿਹੜੀ ਸਰਕਾਰ ਦੇ ਨਾਂ ਹੋਏ ਮੈਂ ਇੱਕ ਮਿੰਟ ਲਾਊਂਗਾ ਇਹਨਾਂ ਨੇ 154 ਵਾਅਦੇ ਕਰੇ ਅਜੇ ਦੱਸਣ ਕਿ ਇੱਕ ਵੀ ਵਾਅਦਾ ਜੇ ਪੂਰਾ ਹੋਇਆ ਹੋਵੇ ਉਸ ਤੋਂ ਇਲਾਵਾ ਜਿਹੜਾ ਇਹਨਾਂ ਨੇ 3 ਵਾਰੀ ਹਰਿਆਣਾ ਜਲਾਇਆ ਅੱਜ ਤੱਕ ਹਰਿਆਣਾ ਪੂਰੇ ਦੇਸ਼ ਪੂਰੇ ਭਾਰਤ ਦੇਸ਼ 'ਚ ਹਰਿਆਣਾ ਜਾਣਿਆ ਜਾਂਦਾ ਸੀ ਕਿ ਹਰਿਆਣੇ ਦੇ ਲੋਕ ਆਪਸ 'ਚ ਰਲ ਮਿਲ ਕੇ ਰਹਿੰਦੇ ਸੀ ਇਹੋ ਜਿਹੇ ਹਰਿਆਣਾ ਦੇ ਵਿੱਚ ਜਾਤੀਵਾਦ ਦਾ ਇਹਨਾਂ ਨੇ ਜ਼ਹਿਰ ਘੋਲਤਾ ਜਿਹੜਾ 3 ਵਾਰੀ ਇਹਨਾਂ ਨੇ ਹਰਿਆਣਾ ਜਲਵਾਣਾ ਦਾ ਜਲਾਣ ਵਾਲੇ ਤਾਂ ਤੁਹਾਡੇ ਕਾਂਗਰਸੀ ਸੀ ਪ੍ਰੋਫੈਸਰ ਤੁਸੀਂ ਰਿਪੋਰਟ ਕਿਉਂ ਨਹੀਂ ਤੁਸੀਂ ਰਿਪੋਰਟ ਕਿਉਂ ਨਹੀਂ ਹੋ ਰਿਹਾ ਫਿਰ ਉਹ ਦੇਸ਼ ਦਰੋਹ ਵਿੱਚ ਆ ਰਿਹਾ ਹੈ ਤੁਸੀਂ ਰਿਪੋਰਟ ਕਿਉਂ ਨਹੀਂ ਪਬਲਿਕ ਕਰਦੇ ਕਾਂਗਰਸ ਜਿਹੜੇ ਜ਼ਿੰਮੇਵਾਰ ਸੀ ਉਹ ਜਾਣਗੇ ਜਿਹੜੇ ਠੀਕ ਹੈ ਇੱਕ ਮਿੰਟ ਪਲੀਜ਼ ਤੁਸੀਂ ਰਿਪੋਰਟ ਕਰੋ ਨਾ ਇੱਕ ਮਿੰਟ ਬੁੱਧੀ ਰਾਜਾ ਇੱਕ ਮਿੰਟ ਤੁਹਾਡਾ ਆਰਗੂਮੈਂਟ ਆ ਗਿਆ ਤਾਰੇ ਸਾਹਿਬ ਸਵਾਲ ਦਾ ਸਪੈਸੀਫਿਕ ਜਵਾਬ ਦਿਓ ਜੋ ਹਰਿਆਣਾ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਵਧੀ ਹੈ ਕੀ ਹੈ ਕੀ ਭਾਰਤੀ ਜਨਤਾ ਪਾਰਟੀ ਸਰਕਾਰ ਉਸ ਲਈ ਜ਼ਿੰਮੇਵਾਰ ਹੈ ਦੇਖੋ ਗੱਲ ਇਹ ਹੈਗਾ ਜੀ ਜੇ ਆਪਾਂ ਗਲੋਬਲਾਈਜੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਸਾਰੇ ਪਾਸੇ ਹੀ ਇਹ ਤਾਰੇ ਸਾਹਿਬ ਦੀ ਚੋਣਾਂ ਲੜ ਰਹੇ ਹੋ ਉੱਥੇ ਕੀ ਕਰ ਰਹੇ ਹੋ ਕਿ ਮੈਚ ਖੇਡ ਰਹੇ ਹੋ ਮੇਰੀ ਗੱਲ ਸੁਣੋ ਕਿ ਕੰਬਾਈਨਡ ਮੈਚ ਖੇਡਦੇ ਪਏ ਫਿਕਸ ਮੈਚ ਬਿਲਕੁਲ ਕੋਈ ਕੰਬਾਈਨਡ ਮੈਚ ਨਹੀਂ ਹਰਿਆਣਾ ਦਾ ਮੁੱਦਾ ਮੈਂ ਤੁਹਾਡਾ ਜ਼ਿਕਰ ਕਰ ਰਿਹਾ ਤੁਸੀਂ ਕੇਂਦਰ ਸਰਕਾਰ ਨੂੰ ਸੇਵ ਕਰ ਲਓ 2 ਕਰੋੜ ਨੌਕਰੀ ਨਹੀਂ ਦਿੱਤੀ ਗਈ ਇੱਥੇ ਹਰਿਆਣਾ ਨੂੰ ਕਿਉਂ ਸੇਵ ਕਰਦੇ ਪਏ ਤੁਸੀਂ ਹਰਿਆਣਾ ਬੀਜੇਪੀ ਦੇ ਖਿਲਾਫ ਚੋਣਾਂ ਲੜਦੇ ਪਏ ਹੋ ਤਾਰੇ ਸਾਹਿਬ ਦੇਖੋ ਮੇਰੀ ਕੋਈ ਇਹ ਜਾਤੀ ਨੌਲੇਜ ਇਹਦੇ ਤੇ ਹੈ ਨਹੀਂ ਬੀਜੇਪੀ ਸਰਕਾਰ ਦੀ ਉੱਥੋਂ ਨਾਕਾਮੀ ਹੈ ਜਾਂ ਨਹੀਂ ਜਿਹੜੇ ਬੀਜ ਕਾਂਗਰਸ ਨੇ ਬੀਜੇ ਪਏ ਹੁੱਡਾ ਸਾਹਿਬ ਨੇ 10 ਸਾਲ ਦੇ ਵਿੱਚ ਇਹ ਉਸ ਦਾ ਸਦਕਾ ਜਵਾਬ ਦੇਖੋ ਬੀਪੀ ਜੀ ਮੈਨੂੰ ਬੋਲਣ ਨਹੀਂ ਦਿੰਦੇ ਤੁਸੀਂ ਦੇਖੋ ਦੇਖੋ ਬੁੱਧੀ ਰਾਜਾ ਜੀ ਨੇ ਬਹੁਤ ਆਪਣੀ ਸਪੀਚ ਦਿੱਤੀ ਆ ਉੱਚੀ ਬੋਲਣ ਦੇ ਨਾਲ ਕਦੇ ਜਿਹੜੇ ਹੈਗੇ ਫੈਕਟਸ ਚੇਂਜ ਨਹੀਂ ਹੋਇਆ ਬਿਲਕੁਲ ਸਰ ਬਿਲਕੁਲ ਨੰਬਰ 1 ਮੇਰੇ ਦੋਸਤ ਜਿਹੜੇ ਬੈਠੇ ਹੈਗੇ ਆ ਅੱਜ ਇਹ ਸੌਹਾਂ ਖਾਣ ਵਾਲੀ ਜਿਹੜੀ ਗੱਲ ਹੈਗੀ ਆ ਇਹੀ ਦੱਸ ਦੇਣ ਕਿ ਪੰਜਾਬ ਦੇ ਵਿੱਚ ਨਸ਼ਾ ਕੰਟਰੋਲ ਹੋ ਗਿਆ ਇੱਕ ਗੱਲ ਦੂਜੀ ਗੱਲ ਬਰਗਾੜੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਜਿਹੜਾ ਤੁਸੀਂ ਪੁੱਛਿਆ ਸੀ ਏਜੰਡਾ ਕੀ ਹੈਗਾ ਇਹ ਅੱਜ ਦਾ ਨਹੀਂ 2014 ਤੋਂ ਲੈ ਕੇ ਲਗਾਤਾਰ ਨੌਟੰਕੀ ਏਜੰਡਾ ਹੈਗਾ ਨੌਟੰਕੀ ਕਿਸ ਚੀਜ਼ ਦੀ ਹੈਗੀ ਹੈ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਹੈ ਉਹ ਲੋਕ ਨਾ ਪੁੱਛਣ ਭਾਵੇਂ ਉਹ ਯਾਨੀ ਕਿ ਨੋਟਬੰਦੀ ਵੇਲੇ ਇਹਨਾਂ ਨੇ ਬੜਾ ਕ੍ਰਾਂਤੀਕਾਰੀ ਕਦਮ ਆਖਿਆ 2 ਕਰੋੜ ਨੌਕਰੀਆਂ ਦੀ ਗੱਲ ਕੀਤੀ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਕੀਤੀ ਇਲੈਕਸ਼ਨ ਵੇਲੇ ਉਹਨਾਂ ਦੀ ਗੱਲ ਨਹੀਂ ਕੀਤੀ ਇਸ ਬੇਸ ਦੇ ਉੱਤੇ ਇਲੈਕਸ਼ਨ ਵੋਟਾਂ ਨਹੀਂ ਮੰਗੀਆਂ ਵੋਟਾਂ ਮੰਗਦੇ ਨੇ ਪੁਲਵਾਮਾ ਦੇ ਨਾਂ ਤੇ ਨਕਲੀ ਰਾਸ਼ਟਰ ਫਰਜ਼ੀ ਰਾਸ਼ਟਰਵਾਦ ਦੇ ਨਾਂ ਦੇ ਉੱਤੇ ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਕਰ ਰਹੇ ਆ ਜਿਹੜੇ ਉੱਥੋਂ ਦੇ ਐਕਚੁਅਲੀ ਮੁੱਦੇ ਨੇ ਚਾਹੇ ਬੇਰੁਜ਼ਗਾਰੀ
ਦਾ ਮੁੱਦਾ, ਨੌਕਰੀਆਂ ਦਾ ਮੁੱਦਾ, ਨਸ਼ਿਆਂ ਦਾ ਮੁੱਦਾ ਤੇ ਜਾਂ ਆਪਸ ਦੇ ਵਿੱਚ ਭਾਈਚਾਰਕ ਸਾਂਝ ਆ, ਉਹਦੀ ਗੱਲ ਨਾ ਕਰਕੇ ਇਹ ਪੰਜਾਬ ਦੇ ਨਾਲ ਉਲਝਾ ਕੇ ਜਿਹੜਾ ਹੈਗੀਆਂ ਇਹ ਵੋਟਾਂ ਲੈਣੀਆਂ ਚਾਹੁੰਦੇ ਆ। ਹੋਰ ਇਸ ਤੋਂ ਇਲਾਵਾ ਕੁਝ ਵੀ ਲਾਸਟ ਮਿੰਟ ਫਟਾਫਟ, ਮੇਰੇ ਕੋਲ ਟਾਈਮ ਬੜਾ। ਮੈਂ ਜੀ ਇਹਨਾਂ ਜਿਹੜੇ ਆਪਣੇ ਅਕਾਲੀ ਦਲ ਦੇ ਜਿਹੜੇ ਪ੍ਰਵਕਤਾ ਇੱਥੇ ਬੈਠੇ ਆ, ਅਜੇ ਹੁੱਡਾ ਸਾਹਿਬ ਨੂੰ ਕੋਸ ਰਹੇ, ਤੁਸੀਂ ਇਹ ਤਾਂ ਡਿਸਾਈਡ ਕਰ ਲਓ ਤੁਸੀਂ ਕਿਹਦੇ ਖਿਲਾਫ ਇਲੈਕਸ਼ਨ ਲੜ ਰਹੇ, ਹੁਣ ਤਾਂ ਤੁਹਾਡਾ ਅਲਾਇੰਸ ਵੀ ਟੁੱਟ ਗਿਆ। ਇਹ ਤਾਂ ਦੱਸ ਦਿਓ ਤੁਸੀਂ ਬੀਜੇਪੀ ਦੇ ਖਿਲਾਫ ਹੋ ਜਾਂ ਬੀਜੇਪੀ ਦੇ ਨਾਲ ਹੋ। ਮੈਂ ਇੱਕ ਕੁਐਸਚਨ ਇਹਨਾਂ ਨੂੰ ਪੁੱਛਣਾ ਚਾਹੂੰਗਾ, ਨਾਲ ਹੋ ਕੇ ਖਿਲਾਫ ਉਹਦੇ ਤੋਂ ਜਵਾਬ ਫੜਾ, ਕਿਹਦੇ ਬੀਜੇਪੀ ਦੇ ਜਿਹਦੇ ਨਾਲ ਹੋ ਖਿਲਾਫ? ਸਵਾਲ ਵੈਸੇ ਬੜਾ ਬਚਕਾਨਾ ਸਵਾਲ ਪੁੱਛ ਰਹੇ ਆ, ਬੜਾ ਬਚਕਾਨਾ ਸਵਾਲ ਪੁੱਛ ਰਹੇ ਆ। ਤੁਹਾਨੂੰ ਕੀ ਪਤਾ ਹੈਗਾ ਵੀ ਅਸੀਂ ਬੀਜੇਪੀ ਦੇ ਖਿਲਾਫ ਇਲੈਕਸ਼ਨ ਲੜ ਰਹੇ ਆ, ਤੁਸੀਂ ਉਹਨਾਂ ਨੂੰ ਲਾ ਕੇ ਲੜ ਰਹੇ ਹੋ? ਇਹ ਕੁਐਸਚਨ ਕੀ ਹੈਗਾ ਮੈਨੂੰ ਤਾਂ ਇਹ ਨਹੀਂ ਸਮਝ ਆਈ। ਜਸਮ ਜੀ ਸੇ ਲਾਸਟ ਮਿੰਟ ਫੜਾ, ਪੰਜਾਬ ਦੇ ਤੁਸੀਂ ਕਿਹਨੂੰ ਟਾਈਸ ਹਰਿਆਣੇ 'ਚ ਖੱਟਰ ਸਾਹਿਬ ਨੇ ਦਰਕਾਰ ਦਿੱਤਾ, ਇਸ ਕਰਕੇ ਉਹਨਾਂ ਨੂੰ ਬਾਹਰ ਜਾਣਾ ਪਿਆ। ਅਦਰਵਾਈਜ਼ ਇਹ ਅਜੇ ਵੀ ਕਹਿੰਦੇ ਕਿ ਜੇ ਬੁਲਾ ਲੈਣ ਤਾਂ ਅਸੀਂ ਚਲੇ ਜਾਵਾਂਗੇ। ਇਹ ਇਹਨਾਂ ਦੀ ਗੱਲਾਂ 'ਚੋਂ ਗੱਲ ਨਿਕਲਦੀ ਹੈ, ਵੈਸੇ ਬੜੀ ਇਹ ਦੁੱਖ ਵਾਲੀ ਗੱਲ ਆ। ਰਹੀ ਗੱਲ ਜਿਹੜੀ ਸਨਵਾਰੀਆ ਜੀ ਨੇ ਅਚਾਨਕ ਗੱਲ ਕਹੀ ਸੀ, ਉਹ ਅਸਲੀ ਗੱਲ ਹੈ। ਉਹਨਾਂ ਤੋਂ ਜਿਹੜੀ ਕਿ ਦੇਸ਼ ਦੇ ਅੰਦਰ ਹੋਵੇ ਭਾਵੇਂ ਹਰਿਆਣੇ ਦੇ ਅੰਦਰ ਹੋਵੇ, ਜੋ ਵੀ ਹੈ ਤੁਸੀਂ ਵੀ ਮੈਨੀਫੈਸਟੋ ਪੜ੍ਹਿਆ, ਉਹਦੇ 'ਚ ਫੌਜੀਆਂ ਵਾਲੀ ਜਿਹੜੀ ਤੁਸੀਂ ਗੱਲ ਕਹਿ ਰਹੇ ਸੀ, ਦੇਸ਼ ਭਗਤੀ ਦੀ ਸਭ ਤੋਂ ਵੱਧ ਡੋਜ਼ ਦਿੱਤੀ ਜਾ ਰਹੀ ਹੈ, ਜਿਵੇਂ ਕਿ ਦੇਸ਼ ਨੂੰ ਪਤਾ ਨਹੀਂ ਕੀ ਕਿੱਥੇ ਜਾ ਰਿਹਾ, ਦੇਸ਼ ਇੱਥੇ ਹੀ ਹੈ। ਤੁਸੀਂ ਦੇਸ਼ ਦੇ ਅੰਦਰ ਨੌਜਵਾਨਾਂ ਦਾ, ਔਰਤਾਂ ਦਾ, ਕਿਸਾਨਾਂ ਦਾ, ਹੋਰ ਇੰਪਲਾਈਜ਼ ਦਾ, ਮਜ਼ਦੂਰਾਂ ਦਾ ਕੀ ਬਣ ਰਿਹਾ, ਕਦੀ ਕੋਈ ਉਹਦੇ ਬਾਰੇ ਵੀ ਤਾਂ ਕੋਈ ਬਿਆਨ ਦੇ ਦੇਣ? ਕੋਈ ਇਹੋ ਜਿਹਾ ਬਿਆਨ ਨਹੀਂ ਹੈ। ਬਿਲਕੁਲ ਬਿਲਕੁਲ, ਜੋ ਡੋਜ਼ ਨਾ ਕਹੀਏ ਦੇਸ਼ ਭਗਤ ਨੂੰ, ਮਨਜੀਤ ਜੀ ਮੈਂ ਸਮਝਦਾ ਤੁਹਾਡੀ ਡਿਬੇਟ ਨੂੰ, ਬਟ ਮੈਂ ਰੈਫਰੈਂਸ ਕਰਦਾ ਮੇਰੇ ਸਾਥੀ ਕਾਂਗਰਸ ਬੁਲਾਰੇ ਇੱਥੇ ਫਿਗਰ ਲੈ ਕੇ ਆਏ ਨੇ, ਵਿਕਸੀ ਦੇ ਫਿਗਰ। ਉਹ ਤੰਵਰ ਸਾਹਿਬ ਨੂੰ ਪੁੱਛ ਲਿਓ ਨਾ ਤੁਸੀਂ, ਤੁਹਾਡੇ ਪ੍ਰਧਾਨ ਸੀ ਉਹ, ਨਾ ਇਹ ਗੱਲਾਂ ਨਹੀਂ, ਤੁਸੀਂ ਤੰਵਰ ਸਾਹਿਬ ਨੂੰ ਪੁੱਛ ਲਿਓ ਕਿ ਇਹ ਜਿਹੜੀ ਤੁਹਾਡੀ ਤੁਹਾਡੀ ਜਿਹੜੀ ਪਾਲਿਸੀ ਹੈ ਸੀ ਤੇ ਜਿਆਦਾ ਤੁਹਾਡਾ ਪ੍ਰਧਾਨ ਸੀ, ਤੁਹਾਡਾ ਪ੍ਰਧਾਨ ਸੀ ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਚੋਣਾਂ ਦੇ ਵਿੱਚੋਂ ਮੁੱਦੇ ਗਾਇਬ ਹੋ ਰਹੇ, ਜੋ ਤੁਹਾਡੇ ਸਾਡੇ ਮੁੱਦਿਆਂ ਦਾ ਜ਼ਿਕਰ ਨਹੀਂ ਹੋਵੇਗਾ ਉਦੋਂ ਸਿਰਫ ਨਾਟਕ ਹੋਵੇਗਾ। ਜੋ ਨਾਟਕ ਹੁੰਦਾ ਤਾਂ ਫਿਰ ਉਸਦਾ ਨਾਮ ਆਉਂਦਾ ਡਰਾਮੇਬਾਜ਼। ਸਵਾਲ ਅਸੀਂ ਬਹੁਤ ਕੀਤੇ ਹੈ, ਕਿਹਾ ਇਹਨਾਂ ਸਵਾਲਾਂ ਦੇ ਜਵਾਬ ਤੁਹਾਡੀ ਕਚਹਿਰੀ ਵਿੱਚ ਪਏ ਹੈਗੇ ਆ, ਤੁਸੀਂ ਫੈਸਲਾ ਕਰਨਾ ਅਤੇ ਫੈਸਲਾ ਕਰਕੇ ਹੀ ਵੋਟਾਂ ਪਾਉਣੀਆਂ ਕਿ ਅਕਾਲੀ ਭਾਜਪਾ ਡਰਾਮੇਬਾਜ਼ ਨੇ, ਇਹ ਸਵਾਲ ਤੁਹਾਡੀ ਕਚਹਿਰੀ 'ਚ ਪਿਆ। ਬਹੁਤ ਧੰਨਵਾਦ।